मेरा टैट ਦੇ एग्जाम 'ਚ 1 ਨੰਬਰ ਨਾ ਆਉਣ ਕਰਕੇ ਅੱਜ ਮੈਨੂੰ ਆਪਣੇ ਮਾਂ-ਬਾਪ ਤੇ 2 ਭੈਣਾਂ ਨੂੰ ਛੱਡ ਕੇ ਬਾਹਰ ਜਾਣਾ ਪੈ ਰਿਹਾ। ਤੇ ਮੈਮ ਕੋਈ ਵੀ ਗੱਲ ਹੋਵੇ ਨਾ ਫਰਸਟ੍ਰੇਟ ਹੁੰਦੇ ਹੋ ਨੈਗੇਟਿਵ ਥਾਟਸ ਆਉਂਦੇ ਨੇ ਤੁਸੀਂ ਬੇਝਿਜਕ ਮੈਨੂੰ ਮੈਸੇਜ ਜਾਂ ਕਾਲ ਕਰ ਲਿਆ ਕਰੋ। ਬਾਬੇ ਪਰਸੋਂ ਨੂੰ ਸਪੀਕਿੰਗ ਆ ਗਈ ਆਪਣੀ। ਉਹ ਤੈਨੂੰ ਤਾਂ ਕੁਐਸਚਨ ਪੁੱਛਦੇ ਹੁੰਦੇ ਨੇ ਉਹ ਔਖੀ ਤਾਂ ਹੁੰਦੀ ਆ। ਅਸਲੀ ਆਈਪੀਐਸ ਵਾਲਾ ਕਰੂੰਗੀ ਨਾ ਮੇਰੇ ਨਾਲ ਆਇਲਸ ਦਾ ਪੇਪਰ ਦੇਣ ਆਇਆ ਸੀ। ਤੇ ਜੇ ਮੈਂ ਤੈਨੂੰ ਕੈਨੇਡਾ ਵਾਲਾ ਮੁੰਡਾ ਲੱਭਦਾ ਮੇਰਾ ਸੀਕ੍ਰੇਟ ਰੱਖੇਂਗੀ। ਸਤਵਿੰਦਰ ਸੱਤੀ LMI ਰਾਹੀਂ ਜਾ ਰਿਹਾ ਬਾਹਰ। ਸਿੱਧਾ ਵੀਜ਼ਾ ਲੱਗਣਾ ਕੈਨੇਡਾ ਦਾ। ਤੂੰ ਨਿਮਰਤ ਨੂੰ ਸੱਚ ਦੱਸ ਹੈ ਅੱਧਾ ਦੱਸ ਤੇ ਅੱਧਾ ਹਲੇ ਦੱਸਣਾ। ਮੈਂ ਜਲਦੀ ਘਰੇ ਗੱਲ ਕਰਦੀ ਹਾਂ ਤੁਹਾਡੇ ਬਾਰੇ। ਜਦੋਂ ਵੀ ਕਰਾਂਗੀ ਦੱਸ ਦੇ ਮੈਂ ਵੀ ਕਰ। ਰਵਨੀਤ ਤੇਰਾ ਕਿਵੇਂ ਗਿਆ? ਹਾਂ ਠੀਕ ਸੀ। ਤੇ ਪ੍ਰੀ ਤੇਰਾ? ਬਹੁਤ ਵਧੀਆ ਗਿਆ ਵੀਰੇ। मैं अपनी गलती मन गया। करेगा ना इंदर मदद मेरी मेहर ना मैनू मिलाउण च हत्थ जोड़दा बाई। उठो उठो चलो स्कूल नहीं जाना। ਸੋ ਲੈਂਦੋ ਨਾ ਦੀਦੀ। क्यों पढ़ना नहीं? ਦੀਦੀ ਕੀ ਮਿਲੂਗਾ ਪੜ ਕੇ? पढ़ के थोड़ा दिमाग तेज होगा थोनू नौकरी मिलूगी ते सोहना जिहा घर वाला मिलूगा। ਦੀਦੀ ਤੁਸੀਂ ਤਾਂ ਨਾ ਪੜ ਲਿਖ ਗਏ ਪਰ ਤੁਹਾਨੂੰ ਤਾਂ ਤਿੰਨੋਂ ਚੀਜ਼ਾਂ ਨਹੀਂ ਮਿਲੀਆਂ। अच्छा दसा क्या? ਸੌਰੀ ਦੀਦੀ ਦਿਮਾਗ ਤਾਂ ਹੈਗਾ ਤੁਹਾਡੇ ਕੋਲ ਤਾਂ ਹੀ ਤਾਂ ਬਾਹਰ ਚੱਲੇ ਹੋ। मैं अद्धा होमवर्क कर लिया। ਦੀਦੀ ਕੀ ਕਰਨਾ ਹੈ ਨਾ ਪੜ ਲਿਖ ਕੇ ਆਖਿਰ ਨੂੰ ਤਾਂ ਆਇਲਸ ਵੀ ਕਰਨੀ ਪੈਣੀ ਹੈ ਨਾ। पर बाहर जाने लिए भी 12वीं पास होना तो जरूरी है ना। चलो उठो होमवर्क करो चलो। उठो चलो उठो चलो। B see the square B see the square Ringa ringa roses pocket full of posies. रमनीक हाँ जी मम्मी। एक रिश्ता आया पुत तेरे लिए। मम्मी मैं किन्ने बार क्या मैं नहीं कराना हाले ब्याह। 10 किले आउंदे ने मुंडे नूं। पढ़िया किन्ना? पढ़िया भी किलियां जिन्ना ही है। मम्मी हुण तुसीं अपनी डबल एमए कुड़ी दा रिश्ता 10 पढ़िया करोगे? ਐਵੇਂ ਤਾਂ ਕਹਿੰਦੇ ਸੀ 12ਵੀਂ ਵੀ ਕਰਾ ਦਾਂਗੇ ਨਾਲੇ ਤੇਰਾ ਬਾਹਰ ਜਾਣ ਦਾ ਸਾਰਾ ਖਰਚਾ ਉਹ ਆਪ ਕਰ ਦੇਣਗੇ। ਨਾ ਹੁਣ ਪੈਸੇ ਪਿੱਛੇ ਪੜ੍ਹੀ ਲਿਖੀ ਕੁੜੀ ਨੂੰ ਅਨਪੜ੍ਹ ਮੁੰਡੇ ਨਾਲ ਤੋਰ ਦਈਏ। ਪਰ ਆਪਾਂ 20 ਲੱਖ ਵੀ ਕਿਵੇਂ ਜੋੜਾਂਗੇ ਜੀ? ਉਹ ਕੋਈ ਨਾ ਜੋੜ ਲਾਂਗੇ 20 ਲੱਖ ਵੀ। ਡੈਡੀ ਛੇਤੀ ਜੋੜੋ ਫਿਰ ਕਿਉਂਕਿ ਅੱਜ ਦੀਦੀ ਦਾ ਰਿਜ਼ਲਟ ਆਉਣਾ। ਅੱਜ? ਹਾਂਜੀ। पापा हाले की पता बैंड आउणगे भी कि नहीं। ਲੈ ਮੇਰਾ ਪੁੱਤ ਤੂੰ ਇੰਨੀ ਮਿਹਨਤ ਕਰਦਾ ਬੈਂਡ ਕਿਉਂ ਨਹੀਂ ਆਉਣਗੇ ਭਲਾ? ਬੈਂਡ ਦਾ ਤਾਂ ਮੈਨੂੰ ਪਤਾ ਨਹੀਂ ਪਰ ਕੁੜੀਓ ਤੁਹਾਡੀ ਬੈਂਡ ਜ਼ਰੂਰ ਆ ਗਈ। ਪੁੱਤ ਬੱਸ ਗਾ ਤੇ ਰੋਕਤੀ। ਅੱਗੇ ਧਰਨਾ ਲੱਗਿਆ ਮਾਤਾ ETT ਵਾਲਿਆਂ ਦਾ। ਇਹਨਾਂ ਦਾ ਤਾਂ ਰੋਜ਼ ਦਾ ਹੀ ਕੰਮ ਹੋ ਗਿਆ। ਹੋਰ ਆਮ ਜਨਤਾ ਨੂੰ ਕਿਉਂ ਪਰੇਸ਼ਾਨ ਕੀਤਾ? ਅਸੀਂ ਕਿਹੜਾ ਇਹਨਾਂ ਨੂੰ ਨੌਕਰੀਆਂ ਦੇਣੀਆਂ? पर थोड़ियां चुनियां सरकारां ने तो देनियां ने ना। ਇਹਨਾਂ ਨੂੰ ਸਮਝਾਓ ਵੋਟਾਂ ਆਉਣ ਵਾਲੀਆਂ ਸਰਕਾਰ ਤਾਂ ਨੌਕਰੀਆਂ ਜ਼ਰੂਰ ਕੱਢੂਗੀ। ਇੰਨੀ ਛੇਤੀ ਕੱਢਤੀ ਆ? ਮਾਤਾ ਭਰਤੀਆਂ ਨਹੀਂ ਕੱਢੀਆਂ ਇਹ ਤਾਂ ਪੁਲਿਸ ਵਾਲਿਆਂ ਨੇ ਡਾਂਗਾਂ ਕੱਢੀਆਂ ਨੇ। ਹੁਣ ਨੀਂਦ ਮੈਨੂੰ ਨਾ ਆਵੇ ਇੱਕ ਗੱਲ ਜੋ ਰੋਜ਼ ਸਤਾਵੇ ਬੇਬੇ ਬਾਪੂ ਨੇ ਚਾਹੁੰਦੇ ਮੁੰਡਾ ਸੈੱਟ ਸਾਡਾ ਹੋ ਜਾਵੇ ਵੇਲਣ ਦਾ ਲਾਉਣਾ ਟੈਗ ਕਰੂ ਹੈਲਪ ਮੈਪ ਫਲੈਗ ਚੱਕਵੀਂ ਜੀ ਸੈਲਫੀ ਪਾਉਣੀ ਫੜ ਟਾਇਰਾਂ ਵਾਲਾ ਬੈਗ ਇੱਕੋ ਥਾਂ ਅੜੀ ਗਰਾਰੀ ਚੜ ਕੇ ਜਹਾਜ਼ ਦੀ ਬਾਰੀ ਲੈਣੀ ਛੇਤੀ ਪੀਆਰ
ਸਾਨੂੰ ਡਾਲਰਾਂ ਨਾਲ ਪਿਆਰ ਯਾਰ ਚੱਲੇ ਬਾਹਰ ਕੱਢ ਗਾਣਾ ਬਣਨਾ ਸਟਾਰ ਯਾਰ ਚੱਲੇ ਬਾਹਰ ਜਾਂਦੀ ਲੈਣੀ ਮਸਟੈਂਗ ਕਾਰ ਵੀਕਐਂਡ ਤੇ ਜਾਣਾ ਬਾਹਰ ਤਾਈਓ ਯਾਰ ਚੱਲੇ ਬਾਹਰ ਲੇਟ ਰਾਜ ਨਾਲ ਜਾਮ ਲੱਗਿਆ ਹੋਇਆ ਸੀ ਸੌਰੀ। ਪਰ ਆਪਣਾ ਰਾਹ ਵੀ ਖੁੱਲੇ ਨਹੀਂ ਹਲੇ, ਰਿਜ਼ਲਟ ਕੁਝ ਵੀ ਆ ਸਕਦਾ ਅੱਜ। ਪੜ੍ਹਾਈ ਕੰਟੀਨਿਊ ਰੱਖੀ ਆਪਾਂ। ਡਿਸਕ੍ਰਾਈਬ ਅ ਗੁੱਡ ਕੁਆਲਿਟੀ ਦੈਟ ਯੂ ਐਡਮਾਇਰ ਇਨ ਅ ਫਰੈਂਡ। One quality I admire about my friend Ram is shopping. He is very good at it. ਸ਼ਾਪਿੰਗ ਕੁਆਲਿਟੀ ਥੋੜੀ ਹੈ। ਬਰਬਾਦੀ ਹੈ ਜੀ। ਕਰਮ, ਹਾਂਜੀ ਮੈਂ ਨਾ ਤੁਹਾਨੂੰ ਇੱਕ ਗੱਲ ਦੱਸਣੀ ਸੀ। ਦੱਸੋ ਜੀ। ਤੁਸੀਂ ਗੈਸ ਕਰੋ। ਕਰ ਲੈਣੇ ਜੀ। ਤੁਹਾਡੀ ਤਾਈ ਨਾਲ ਦੁਬਾਰਾ ਗੱਲਬਾਤ ਸ਼ੁਰੂ ਹੋ ਗਈ ਤੇ ਹੁਣ ਆਪਾਂ ਉਹਨਾਂ ਦਾ ਕੈਨੇਡਾ ਜਾ ਕੇ ਬਿਜ਼ਨਸ ਸਾਂਭਣਾ। ਨਹੀਂ, ਕਿਤੇ ਦੁਬਾਰਾ ਤੁਸੀਂ ਉਹ ਰੇਹੜੀ ਵਾਲਾ ਐਪ ਤਾਂ ਨਹੀਂ ਬਣਾਉਣ ਲੱਗ ਗਏ? ਨਹੀਂ। ਤੁਸੀਂ ਮੈਨੂੰ ਬਿਨਾਂ ਦੱਸੇ ਆਈਲੈਟਸ ਐਗਜ਼ਾਮ ਭਰਤਾ ਤੇ ਹੁਣ ਅਗਲੇ ਇਨਟੇਕ ਤੁਸੀਂ ਕੈਨੇਡਾ ਚੱਲੇ ਹੋ ਕਿਉਂਕਿ ਤੁਹਾਡੇ ਬੈਂਡ ਵਧੀਆ ਆ ਗਏ। ਕਰਮ, ਪੇਪਰ ਤਾਂ ਜੇ ਦੇਣਾ ਆ। ਮੇਰਾ ਪੇਪਰ ਕਾਹਦਾ ਲਈ ਜਾਂਦੇ ਹੋ? ਦੱਸ ਦੋ ਕੀ ਹੋਇਆ। ਮੈਂ ਨਾ ਤੁਹਾਡੇ ਬਾਰੇ ਘਰੇ ਦੱਸਤਾ। ਅੱਛਾ। ਹਾਂਜੀ। ਐਂਡ ਗੈਸ ਵਾਟ, ਉਹਨਾਂ ਨੂੰ ਤੁਸੀਂ ਬਹੁਤ ਪਸੰਦ ਆਏ। ਮਮ ਤਾਂ ਤੁਹਾਡੀ ਫੋਟੋ ਦੇਖ ਕੇ ਬਹੁਤ ਖੁਸ਼ ਹੋਈ। ਐਂਡ ਜਦੋਂ ਮੈਂ ਡੈਡ ਨੂੰ ਦੱਸਿਆ ਵੀ ਤੁਸੀਂ YPS ਪੜ੍ਹੇ ਹੋ ਐਂਡ ਤੁਹਾਡੇ 92% ਮਾਰਕਸ ਆਏ ਨੇ, ਡੈਡ ਤਾਂ ਬਹੁਤ ਇੰਪ੍ਰੈਸ ਹੋਏ। ਕੀ ਗੱਲ, ਖੁਸ਼ੀ ਨਹੀਂ ਹੋਈ ਵੀ ਘਰ ਦੇ ਆਪਣੇ ਰਿਸ਼ਤੇ ਲਈ ਮੰਨ ਗਏ? ਨਾ। ਹਾਂ ਨਹੀਂ, ਬਹੁਤ ਖੁਸ਼ੀ ਹੈ। ਯਕੀਨ ਨਹੀਂ ਆ ਰਿਹਾ। ਪਰ ਮੈਂ ਤੁਹਾਨੂੰ ਕਿਹਾ ਸੀ ਨਾ ਕਿ ਜਦੋਂ ਵੀ ਤੁਸੀਂ ਘਰੇ ਗੱਲ ਕਰੋਗੇ ਮੈਨੂੰ ਵੀ ਦੱਸ ਦਿਓ। ਹਾਂ, ਤੇ ਰਾਤੀ ਤੇ ਗੱਲ ਹੋਈ ਤੇ ਹੁਣ ਦੱਸ ਤਾਂ ਰਹੀ ਹਾਂ। ਤੇ ਰਾਤ ਹੀ ਦੱਸਣਾ ਚਾਹੀਦਾ ਸੀ ਨਾ ਯਾਰ। ਕਰਮ, ਤੁਸੀਂ ਕੀ ਟਿਪੀਕਲ ਕੁੜੀਆਂ ਨੇ ਗੱਲਾਂ ਕਰੀ ਜਾਂਦੇ ਹੋ? ਯਾਰ ਮੈਂ ਚਾਹੁੰਦਾ ਸੀ ਕਿ ਚੱਲ ਇਕੱਠੇ ਘਰੇ ਗੱਲ ਕਰ ਲਾਂਗੇ, ਹੋਰ ਕੀ। ਤੁਸੀਂ ਤਾਂ ਟਿਪੀਕਲ ਕੁੜੀਆਂ ਤੋਂ ਵੀ ਟੱਪ ਗਏ। ਚਲੋ ਜੇ ਇੰਨੀ ਕਾਹਲੀ ਆ, ਤੁਸੀਂ ਹੁਣੇ ਫੋਨ ਤੇ ਮਮ ਡੈਡ ਨਾਲ ਗੱਲ ਕਰੋ ਤੇ ਇਹ ਵੀ ਕਹਿ ਦਿਓ ਕਿ ਅੱਜ ਉਹ ਘਰੇ ਹੀ ਰਹਿਣ। ਮੈਂ ਡੈਡ ਨੂੰ ਨਾ ਕਿਸੇ ਨਾਲ ਗੱਲ ਕਰਦੇ ਸੁਣਿਆ ਸੀ ਵੀ ਮੁੰਡੇ ਦਾ ਘਰ-ਬਾਰ ਦੇਖ ਕੇ ਆਓ ਤੇ ਅੰਕਲ ਨਾਲ ਸ਼ਾਇਦ ਅੱਜ ਹੀ ਤੁਹਾਡੇ ਪਿੰਡ ਆਉਣਗੇ। ਸੋ ਮੰਮਾ ਨੂੰ ਕਹਿ ਦਿਓ ਕਿ ਘਰ ਦੀ ਸਫਾਈ ਕਰਕੇ ਰੱਖਣ, ਖਾਸ ਕਰਕੇ ਬਾਹਰੋਂ। ਤੇ ਉਹ ਜਿਹੜੀ ਤੁਸੀਂ ਮੈਨੂੰ ਮੰਮਾ ਦੀ ਫੋਟੋ ਨਹੀਂ ਦਿਖਾਈ ਸੀ ਗ੍ਰੀਨ ਸੂਟ ਵਾਲੀ, ਮੰਮਾ ਨੂੰ ਕਿ ਉਹੀ ਪਾ ਲਈ, ਠੀਕ ਆ? ਗ੍ਰੀਨ ਸੂਟ। ਹਲੋ ਸੱਤੀ ਓਏ। ਰੱਖ ਦੇ। ਪਰ ਮੈਂ ਤੈਨੂੰ ਯਾਦ ਕਰਦਾ ਸੀ। ਤੇਰੇ ਐਲਐਮਐਲ ਬੰਦੇ ਦਾ ਫੋਨ ਬੰਦ ਆ ਰਿਹਾ। ਮੇਰਾ ਵੀ ਆਊਗਾ ਜੇ ਤੂੰ ਮੇਰੀ ਹੈਲਪ ਨਾ ਕੀਤੀ ਓਏ। ਕੂਲਿਪ ਦੇ ਕਿੰਨੇ ਡੱਬੇ? ਸਾਰੇ ਰੱਖ ਦੇ, ਇੱਕ ਮੈਨੂੰ ਦੇ ਦੀ। ਕੀ ਹੋ ਗਿਆ? ਯਾਰ ਮੈਂ ਤੇਰੀ ਭਰਜਾਈ ਨੂੰ ਨਹੀਂ ਦੱਸਿਆ ਸੀ ਮੈਂ 12ਵੀਂ ਫੇਲ ਆ। ਅੱਛਾ, ਤਾਂ ਹੀ ਉਸ ਦਿਨ ਮੇਰੇ ਪੁੱਛਣ ਤੇ ਓਵਰ ਐਕਟਿੰਗ ਕਰ ਰਿਹਾ ਸੀ। ਲੱਗਦਾ ਤੇਰੇ ਖਾਤੇ 'ਚ ਨਾ 50 ਰੁਪਏ ਹੋਰ ਲਿਖਣੇ ਪੈਣੇ ਆ। ਚੱਲ ਹੁਣ ਤੂੰ ਵੀ ਨਾ ਕਰ, ਮੇਰੀ ਗੱਲ ਸੁਣ ਠੀਕ ਆ। ਤੇਰੀ ਭਰਜਾਈ ਨੇ ਆਪਦੇ ਘਰੇ ਮੇਰੇ ਬਾਰੇ ਦੱਸਤਾ ਤੇ ਹੁਣ ਕੋਈ ਅੰਕਲ ਪਿੰਡ ਆ ਰਿਹਾ ਯਾਰ ਮੇਰੀ ਸੂਹ ਲੈਣ ਵਾਸਤੇ ਤੇ ਤੇਰੀ ਜ਼ਿੰਮੇਵਾਰੀ ਆ। ਉਹਨਾਂ ਨੂੰ ਚਾਹ ਪਾਣੀ ਪਿਲਾਉਂਗੇ? ਹਾਂ, ਨਾਲ ਬਿਸਕਟ ਵੀ ਦੇ ਦੀ। ਆ 2 ਪੈਕਟ ਬਿਸਕੁਟ ਦੇ ਵੀ ਕੱਢ ਦੇ। ਉਹ ਸਾਲਿਆ ਬਿਸਕਟਾਂ ਦਾ ਮੇਰਾ ਮਤਲਬ ਹੈ ਕਿ ਤੇਰੀ ਜ਼ਿੰਮੇਵਾਰੀ ਉਹਨੂੰ ਪਤਾ ਨਹੀਂ ਲੱਗਣਾ ਚਾਹੀਦਾ ਮੈਂ 12ਵੀਂ ਫੇਲ ਆ। ਅੱਛਾ, ਉਹ ਅੰਕਲ ਹੈ ਕਿਹੋ ਜਿਹਾ? ਇਹ ਵੀ ਤੂੰ ਪਤਾ ਲਾਉਣਾ ਓਏ। ਉਹ ਯਾਰ ਪਿੰਡ ਦੀ ਫਿਰਨੀ ਤੇ ਮੇਰੀ ਦੁਕਾਨ ਹੈ, 3700 ਬੰਦਾ ਲੰਘਦਾ ਉਰੋਂ। ਹੁਣ ਮੈਂ ਦੱਸ ਕੱਲੇ ਨੂੰ ਰੋਕ ਕੇ ਪੁੱਛਾਂ ਹੈ ਕਿ ਆਪਣੀ ਧੀ ਦੇ ਯਾਰ ਦੇ ਘਰ ਜਾ ਰਹੇ ਹੋ? ਫੋਟੋਆਂ ਦੇਖ ਹੁਣੇ ਭੇਜੀਆਂ ਓਏ। ਆ ਹੂਰਪਰੀ ਕੌਣ ਓਏ? ਇਹ ਤੇਰੇ ਨਾਲ ਫਸਾਉਣੀ ਆ ਮੈਂ। ਲੈ, ਮੈਂ ਇੰਨਾ ਵੀ ਸੋਹਣਾ ਨਹੀਂ ਪਰ ਸਮਝਦਾਰ ਬਹੁਤ ਆ। ਕੰਮ ਕਢਾਉਣ ਦੇ ਮਾਰੇ ਗੱਪ ਮਾਰ ਲੈਣਾ ਤੂੰ। ਉਹ ਤੇਰੇ ਥਪੜੇ ਮਾਰ ਲਿਆ ਮੈਂ ਯਾਰ, ਮਰਦਾ ਬੰਦਾ ਕਦੇ ਝੂਠ ਨਹੀਂ ਬੋਲਦਾ। ਸੁਣ, ਇਹ ਮੇਰੇ ਨਾਲ ਪੜ੍ਹਦੀ ਹੈ, ਇਹਨੇ ਆਪਣੀ ਫੋਟੋ ਦੇਖੀ ਸੀ ਇੰਸਟਾ ਤੇ ਤੇਰੇ ਬਾਰੇ ਪੁੱਛਣੀ। ਜੇ ਤੂੰ ਮੇਰਾ ਕੰਮ ਕਰਦਾ ਲੈ ਮੈਂ ਚੱਕ ਤੈਨੂੰ ਇਹਦਾ ਨੰਬਰ ਭੇਜਦਾ ਸ਼ਾਮ ਤੱਕ। ਅੱਛਾ, ਇਹਦਾ ਨਾਂ ਕੀ ਹੈ? ਪੱਲਵੀ। ਵਾਹ, ਸੱਤੀ ਬੈਟਸ ਪੱਲਵੀ। ਉਹ ਯਾਰ ਤੂੰ ਯਾਰ ਆਪਦਾ ਵਿਆਹ ਬਾਅਦ ਚ ਦੇਖੀ ਯਾਰ, ਪਹਿਲਾਂ ਮੇਰਾ ਵਜਾ। ਬਾਏ। ਆਜੋ ਲੰਘਿਆ ਹਾਂਜੀ ਇੱਧਰ ਨੂੰ ਰੱਖੋ, ਥੋੜੀ ਜਿਹੀ ਇੱਧਰ ਨੂੰ ਰੱਖੋ। ਹਾਂਜੀ ਭਾਜੀ। ਭਈਆ ਸੜਕ ਚੱਕੀ ਜਾਊਗੀ? ਭਾਜੀ ਸੜਕ ਕਿਵੇਂ ਚੱਕੀ ਜਾਊਗੀ? ਮੇਰਾ ਮਤਲਬ ਚੱਕੀ ਪਿੰਡ ਜਾਊਗੀ। ਅੱਛਾ ਚੱਕੀ, ਉਰੋਂ ਖੱਬੇ ਹੋ ਜਾਓ, ਫਿਰ ਅੱਗੇ ਜਾ ਕੇ ਫਿਰ ਖੱਬੇ ਹੋ ਜਾਓ। ਓਕੇ, ਧੰਨਵਾਦ। ਜੇ ਡਰ ਲੱਗ ਰਿਹਾ ਯਾਰ। ਯਾਰ ਘਬਰਾਈ ਕਿਉਂ ਜਾਂਦਾ? ਅੱਗੇ ਵੀ ਤਾਂ ਇੰਸਟੀਚਿਊਟ 'ਚ 50 ਵਾਰ ਦਿੱਤੀ ਹੈ। ਯਾਰ ਪੰਜਾਬੀ ਬੰਦੇ ਦੀ ਗੱਲ ਹੋਰ ਹੁੰਦੀ ਆ,
ਗੋਰੇ ਨੂੰ ਦੇਣੀ ਆ ਤਾਂ ਡਰ ਲੱਗ ਰਿਹਾ। ਬ్రో ਗੋਰੇ ਤਾਂ ਹਲੇ ਫਿਰ ਵੀ ਇਹਨੇ ਰੂਡ ਨਹੀਂ ਹੁੰਦੇ ਹੈਗੇ। ਤੂੰ ਅਰਦਾਸ ਕਰਕੇ ਜੇ ਕੋਈ ਸਾਊਥ ਇੰਡੀਅਨ ਨਾ ਜੇ। ਵੈਸੇ ਯਾਦੀ ਮੈਂ ਸੁਣਿਆ ਅੱਜ ਕੱਲ ਕਾਲੇ ਵੀ ਲੈਂਦੇ ਨੇ। ਕਾਲੇ ਵੀ? ਹਾਂ ਪਰ ਲੈਣਗੇ ਕਿੱਥੇ ਯਾਰ? ਫਰਸਟ ਕਲਾਸ ਲਿਫਟ 'ਚ ਬੰਦੇ ਆਪਾਂ ਨੂੰ ਉੱਤੇ ਲੈ ਕੇ ਜਾਣਗੇ। ਉੱਥੇ 4-5 ਕਮਰੇ ਹੁੰਦੇ ਨੇ। ਫਿਰ ਤੁਹਾਡੀ ਕਿਸਮਤ ਹੋਊਗੀ ਕਿ ਤੁਹਾਨੂੰ ਗੋਰਾ ਕਾਲਾ ਸਾਊਥ ਵਾਲਾ ਕਿਹੜਾ ਟੱਕਰੂਗਾ। Sir, Yadendra Singh from Mansa. Okay, please come in. ਜਿਹੜਾ ਵੀ ਟੱਕਰ ਗਿਆ ਜਦ ਤੱਕ ਤਾਂ ਉਹ ਬੈਠਣ ਨੂੰ ਨਹੀਂ ਕਹਿੰਦਾ ਬਹਿਣਾ ਨਹੀਂ। Excuse me. That's my seat. Okay. Shall we start? Yes. ਪਹਿਲਾਂ ਤਾਂ ਤੇਰਾ ਨਾਮ ਪਤਾ ਪੁੱਛਣਗੇ ਤੇ ਕਿਊ ਕਾਰਡ ਸ਼ੁਰੂ ਹੋਣ ਤੋਂ ਪਹਿਲਾਂ ਨਾ ਤੈਨੂੰ ਕੋਈ ਬੇਸਿਕ ਜਿਹਾ ਸਵਾਲ ਵੀ ਪੁੱਛ ਸਕਦੇ ਨੇ। What mode of transportation did you use to get here? Firstly, I use Khanda Chowk mode near Gurdwara Dukh Nivaran. Secondly, I used bus stand mode. ਤੇ ਇੱਕ ਨਾ ਐਗਜ਼ਾਮੀਨਰ ਨਾਲ ਆਈ ਕੰਟੈਕਟ ਬਣਾ ਕੇ ਰੱਖਣਾ ਤੇ ਉਹ ਤੈਨੂੰ ਡਿਸਟਰੈਕਟ ਕਰਨ ਲਈ ਬਹੁਤ ਕੁਝ ਕਰਨਗੇ। ਕਈ ਵਾਰੀ ਪਿੱਛੇ ਸ਼ੀਸ਼ਾ ਵੀ ਲਾ ਦਿੰਦੇ ਨੇ ਜਿਹਦੇ ਵਿੱਚ ਤੈਨੂੰ ਤੇਰੀ ਆਪ ਦੀ ਉਹ ਸ਼ਕਲ ਦਿਖੀ ਜਾਊਗੀ। Excuse me. Yes, this restaurant. ਇੱਕ ਗੱਲ ਦਾ ਹੋਰ ਧਿਆਨ ਰੱਖੀ ਆਦੀ ਇਹ ਕਈ ਵਾਰ ਨਾ ਡਿਸਟਰੈਕਟ ਕਰਨ ਲਈ ਮੂੰਹ ਜਿਹਾ ਵੀ ਬਣਾਉਣ ਲੱਗ ਜਾਂਦੇ ਨੇ। Indian and Chinese food, but I don't like Chinese food. ਵਿੱਚ ਉੱਠ ਕੇ ਚਾਦਰ ਵਗੈਰਾ ਵੀ ਸੈੱਟ ਕਰਨ ਲੱਗ ਪੈਂਦੇ ਨੇ ਪਰ ਤੂੰ ਡਿਸਟਰੈਕਟ ਨਹੀਂ ਹੋਣਾ, ਆਪਣੀ ਸਪੀਕਿੰਗ ਕੰਟੀਨਿਊ ਰੱਖਣੀ ਆ। Please continue. Yes. ਸਪੀਕਿੰਗ ਦਿੰਦੇ ਹੋਏ ਲੱਤ ਨਹੀਂ ਹਿਲਾਉਣੀ ਤੇ ਨਾ ਹੀ ਹੱਥ ਪੱਲੇ ਜੇ ਮਾਰ ਰਹੇ ਨੇ। And washroom. ਤੇ ਧਿਆਨ ਰੱਖੀ ਕਈ ਵਾਰ ਨਾ ਫਲੋ 'ਚ ਪੰਜਾਬੀਓ ਨਿਕਲ ਜਾਂਦੀ ਹੁੰਦੀ ਆ। ਹਾਂਜੀ। Pardon? Yes, pardon. ਬਸ ਆਹ 3-4 ਚੀਜ਼ਾਂ ਫੋਲੋ ਕਰਨ ਦੀ ਲੋੜ ਹੈ ਤੇ ਤੇਰੇ 7 ਬੈਂਡ ਪੱਕੇ। ਘਬਰਾਓ ਨਾ, ਰਿਜ਼ਲਟ ਵਧੀਆ ਆਇਆ ਹੋਊਗਾ। ਜੇ ਨਹੀਂ ਵੀ ਆਇਆ ਤਾਂ ਹੌਸਲਾ ਰੱਖੋ, ਆਪਾਂ ਅਗਲੀ ਵਾਰ ਕਲੀਅਰ ਕਰ ਦੇਣਾ। ਤੇਰਾ ਕੀ ਬਣਿਆ? ਵੀਰ ਲਿਸਨਿੰਗ ਮਾ 4, ਰੀਡਿੰਗ ਮਾ 4, ਰਾਈਟਿੰਗ ਮਾ 3 ਔਰ ਸਪੀਕਿੰਗ ਮਾ ਵੀ 4 ਬੈਂਡ ਆ ਗਏ ਵੀਰ। 4 ਪਰ ਇੰਨੇ ਚ ਤੇਰਾ ਸਟੂਡੈਂਟ ਵੀਜ਼ਾ ਨਹੀਂ ਲੱਗਣਾ। ਓਏ ਉਹ ਤਾਂ ਮੈਨੂੰ ਪਤਾ, ਪਰ ਤੇਰੀ ਭਾਬੀ ਬਹੁਤ ਖੁਸ਼ ਹੋਏਗੀ ਵੀ ਕਦੇ 3 ਨਹੀਂ ਤਾਂ ਟੱਪਿਆ ਵੀ ਅੱਜ 4 ਬੈਂਡ ਆ ਗਏ। ਉਹ ਲੈ ਵੀਰ ਤਾਂ ਆਪੇ ਤੋਂ ਕਹੇ ਕਰੇ ਤਾਂ ਵੀ ਹੌਸਲਾ ਰੱਖੋ ਔਰ ਆਪੇ ਹੀ ਛੱਡੀ ਜਾ ਰਿਹਾ। ਤੇਰਾ ਕੀ ਬਣਿਆ? ਦੇਖਿਆ ਨਹੀਂ ਹਲੇ। ਫਿਰ ਲੇਟ ਦੇਖਣਾ ਕਿਹੜਾ ਬੈਂਡ ਵੱਜ ਜਾਣੇ। ਚੈੱਕ ਕਰ ਵਧੀਆ ਹੈ ਉਹ। ਇਸਨੇ ਕੁਝ ਨਹੀਂ ਦੇਖਣਾ ਵੀਰ, ਜਾ ਇੱਧਰ ਮੈਂ ਦੇਖਾਂ। ਓਕੇ, ਲਿਸਨਿੰਗ ਮਾ 6, ਰੀਡਿੰਗ ਮਾ ਵੀ 6, ਰਾਈਟਿੰਗ ਮਾ 5.5। ਬਣੂ ਗੱਲ। ਸਪੀਕਿੰਗ ਮਾ ਵੀ 5.5 ਬਣ ਜੇਗੀ ਵੀਰ ਬਾਤ। ਪ੍ਰੀਤ ਅੱਧੇ ਬੈਂਡ ਤੋਂ ਰਹਿ ਗਈ। ਜੇ ਇੱਕ ਜੋ 5.5 ਹੁੰਦੇ ਗੱਲ ਬਣ ਜਾਣੀ ਸੀ, ਪਰ 2 ਜੋ 5.5। ਯਾਰ ਪ੍ਰੀਤ ਉਦਾਸ ਕਿਉਂ ਹੋ ਗਈ? ਮੈਂ ਤੈਨੂੰ ਕਿਹਾ ਸੀ ਨਾ ਇਸ ਵਾਰ ਤੇਰੀ ਤਿਆਰੀ ਨਹੀਂ ਆ। ਘਬਰਾਣਾ, ਆਪਾਂ ਅਗਲੀ ਵਾਰ ਤਿਆਰੀ ਕਰਕੇ ਪੇਪਰ ਦੇਵਾਂਗੇ। ਵੀਰੇ ਤੁਹਾਨੂੰ ਪਤਾ ਹੀ ਆ ਮੇਰੇ ਘਰ ਦੇ ਹਾਲਾਤਾਂ ਬਾਰੇ। ਅੱਗੇ ਪੜ੍ਹਨ ਦੀ ਗੱਲ ਤਾਂ ਹੋਰ ਪੇਪਰ ਵੀ ਨਹੀਂ ਭਰਨ ਦੇਣਾ ਘਰਦਿਆਂ ਨੇ। ਮੈਂ ਭਰ ਦੂੰ ਫੀਸ, ਮੋੜ ਦੀ ਕੈਨੇਡਾ ਜਾ ਕੇ। ਪ੍ਰੀਤ ਸਮਝ, ਅੱਧੇ ਬੈਂਡ ਤੋਂ ਰਹਿ ਗਈ ਤੂੰ, ਸਿਰਫ ਅੱਧੇ ਤੋਂ। 2 ਹਫ਼ਤੇ ਤਿਆਰੀ ਕਰਨ ਦੀ ਲੋੜ ਹੈ। ਮੈਂ ਜਦੀ ਤੇਰਾ ਪੇਪਰ ਭਰ ਦੇਣਾ, ਮਹੀਨੇ ਦੇ ਅੰਦਰ ਰਿਜ਼ਲਟ ਆ ਜਾਣਾ। ਤੇਰੀ ਜ਼ਿੰਦਗੀ ਬਣ ਜਾਣੀ ਹੈ ਪ੍ਰੀਤ। ਸਮਝਾ ਆਪਣੇ ਘਰਦਿਆਂ ਨੂੰ। ਮੈਂ ਕੋਸ਼ਿਸ਼ ਕਰੂੰਗੀ ਵੀਰੇ।
ਵੈਸੇ ਵੀਰ ਤੇਰਾ ਕਿਆ ਬਣਿਆ? ਲੈ ਮੈਂ ਤਾਂ ਆਪ ਅੱਧੇ ਬੈਂਡ ਪਿੱਛੇ ਰਹਿ ਗਿਆ। ਲੱਗਦਾ ਰੱਬ ਹੀ ਚਾਹੁੰਦਾ ਆਪਾਂ ਇਕੱਠੀ ਬਾਹਰ ਜਾਈਏ। ਕੋਈ ਨਾ ਰਵਨੀਕ, ਤੂੰ ਕੱਲੀ ਨਹੀਂ ਹੈਗੀ, ਅਸੀਂ ਤਾਂ ਆਪ ਸਾਰੇ ਰਹਿ ਗਏ। ਆਪਾਂ ਅੱਜ ਹੀ ਪੇਪਰ ਭਰਦੇ ਆਂ। ਗੱਲ ਸੁਣੋ ਬਈ, ਪੇਪਰ ਮੌਕੇ ਭਰਾਂਗੇ ਤੇ ਕਿਸੇ ਨੇ ਮੂਲੀਆਂ ਵਾਲੇ ਪਰੌਂਠੇ ਨਹੀਂ ਖਾ ਕੇ ਆਉਣੇ ਤੇ ਕਿਸੇ ਨੇ ਭੁੱਖੇ ਢਿੱਡ ਵੀ ਨਹੀਂ ਜਾਣਾ। ਵੈਸੇ ਦੀਦੀ ਕਿੰਨੇ ਬੈਂਡ ਆਏ ਤੁਹਾਡੇ? 7। ਫਿਰ ਕਿਸੇ ਚੋਂ 5.5 ਰਹਿ ਗਏ। ਉਹ ਚੱਲ ਕੋਈ ਨਾ, ਬਣ ਜਾਣਾ ਇਹਨੇ ਚ ਵੀ ਕੰਮ। ਨਹੀਂ, ਸਾਰਿਆਂ 'ਚ 6 ਤੋਂ ਉੱਤੇ ਆ। ਫਿਰ तो रमनीक तेरा बाहर जाना बट्टपा पिया, मुंह क्यों लमकाया? फीस का कोई चक्कर है? देखा छोकरा। ਨਹੀਂ, ਫੀਸ ਦਾ ਵੀ ਕੋਈ ਐਡਾ ਚੱਕਰ ਨਹੀਂ। ਫਿਰ ਯਾਰ ਹੁਣ ਬੈਂਡ ਆ ਗਏ ਤੇ ਘਰ ਦੇ ਫੋਰਸ ਕਰਨਗੇ ਕਿ ਬਾਹਰ ਜਾ। ਫਿਰ ਆਈਲੈਟਸ ਬਿਹਾਰ ਜਾਣ ਲਈ ਥੋੜੀ ਬਾਹਰ ਜਾਣ ਲਈ ਕੀਤੀ ਹੈ। ਯਾਰ ਅਗਲੇ ਸਾਲ ਵੋਟਾਂ ਨੇ ਤੇ ਉਸ ਤੋਂ ਪਹਿਲਾਂ ਸਰਕਾਰ ਭਰਤੀਆਂ ਜ਼ਰੂਰ ਕੱਢੂਗੀ। ਮੈਨੂੰ ਐ ਮੈਂ ਇੱਕ ਵਾਰੀ ਹੋਰ ਟਰਾਈ ਕਰਕੇ ਦੇਖ ਲਾਂ। ਯਾਰ ਅਮਨੀ ਕੀ ਗੱਲਾਂ ਲੈ ਕੇ ਬਹਿ ਗਈ? 7 ਬੈਂਡ ਆਏ ਨੇ ਤੇਰੇ, ਚੁੱਪ ਕਰਕੇ ਬਾਹਰ ਭੱਗ ਜਾ। ਮੰਨਿਆ ਪੋਸਟਾਂ ਨਿਕਲਦੇ ਚਾਂਸ ਨੇ, ਪਰ ਕਿੰਨੀਆਂ? 40 50 60 70 ਤੇ ਟੈਟ ਕਲੀਅਰ ਕਰੀ ਕਿੰਨੇ ਸਟੂਡੈਂਟ ਬੈਠੇ ਨੇ? ਇਹ ਤਾਂ ਮੈਨੂੰ ਪਤਾ ਨਹੀਂ। ਲੱਖਾਂ ਤੇ ਗਿਣਤੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਤੇਰੇ ਰੈਂਕ ਆਉਣ ਦੇ ਚਾਂਸਸ ਬਹੁਤ ਘੱਟ ਆ, ਪਰ ਬਾਹਰ ਜਾਂਦੇ ਬਹੁਤ ਜ਼ਿਆਦਾ, ਤੇ ਜੇ ਗੈਪ ਵੱਧਦਾ ਗਿਆ ਤਾਂ ਘਟ ਜਾਣੇ ਆ। ਕੋਈ ਨਾ, ਮੈਂ ਕੋਈ ਪ੍ਰਾਈਵੇਟ ਜੌਬ ਕਰ ਲੂੰਗੀ। ਤੈਨੂੰ ਪਤਾ ਕਿੰਨੇ ਕੁ ਦਿਨ ਨੇ ਪ੍ਰਾਈਵੇਟ ਸਕੂਲ ਵਾਲੇ? 2 ਟਾਈਮ ਦੀ ਰੋਟੀ ਜੋਗੇ ਤਾਂ ਦੇ ਹੀ ਦੇਣਗੇ ਨਾ। ਬਾਕੀਆਂ ਦਾ ਪਤਾ ਨਹੀਂ, ਪਰ ਮੈਂ ਉਹਨਾਂ 'ਚ ਸਾਰ ਲੂੰਗੀ। आंदो भाई जी, सीधी आंदो भाई जी। सत श्री अकाल। किवें आना है साडे पिंड? दसो फिर की सेवा करिए। कुत्ती लवाउण आया सी, देख लै जे कोई कर सकदा सेवा दा। कुत्ते तो ही करा लो जी। भाई जी किवें आना होया? ਤੁਹਾਡੀ ਭੈਣ ਨੂੰ ਲੈਣਾ ਹੈ ਸਾਲੇ, ਪ੍ਰਾਹੁਣਾ ਤੁਹਾਡੇ ਪਿੰਡ ਦਾ। फिर तो ले जाओ जीजू। भाजी की करना है? मैं तो कुछ नहीं करने आया, तुमने कुछ करना हो तो बताओ। भाई जी किवें आना होया? बंदा कुटना है। कुटे आओ जी। फिर भाजी की करना है? बताई चाबी फड़ाउना। ਕਾਕਾ ਇਹ ਘਰੋਂ ਵੀ ਮੁੰਡਾ ਹੈ, 22 ਪਿਆ ਚ ਪੜਿਆ, ਉਹਦਾ ਘਰ ਪਤਾ ਕਿੱਥੇ ਆ? ਹੈਲੋ ਹੈਲੋ ਇੰਦਰ, ਹਾਊ ਆਰ ਯੂ? ਵਧੀਆ ਸਰ। ਇੰਦਰ ਤੁਹਾਨੂੰ ਅਪਡੇਟ ਕਰਨਾ ਸੀ ਕਿ ਤੁਹਾਡੇ ਡਾਕੂਮੈਂਟ ਸਾਨੂੰ ਮਿਲ ਚੁੱਕੇ ਨੇ ਤੇ ਤੁਹਾਡੀ ਟਿਊਸ਼ਨ ਫੀ ਵੀ ਪੇ ਹੋ ਚੁੱਕੀ ਹੈ। ਹਾਂ ਸਰ, ਉਹ ਮੈਂ ਦੇਖਿਆ ਨੋਟੀਫਿਕੇਸ਼ਨ। ਥੈਂਕ ਯੂ ਸਰ। ਤੇ ਹੁਣ ਅਸੀਂ ਤੁਹਾਡੀ ਵੀਜ਼ਾ ਫਾਈਲ ਪ੍ਰੋਸੈਸ ਕਰਤੀ ਹੈ ਤੇ ਤੁਸੀਂ ਐਪ ਤੇ ਵੀ ਟਰੈਕ ਕਰ ਸਕਦੇ ਹੋ। ਓਕੇ ਸਰ। ਥੈਂਕ ਯੂ ਸਰ। ਯੂ ਵੈਲਕਮ ਇੰਦਰ, ਵੀ ਹੋਪ ਯੂ ਵਿਲ ਗੈਟ ਯੂਰ ਵੀਜ਼ਾ ਸੂਨ। ਆਲ ਦੀ ਵੈਰੀ ਬੈਸਟ ਇੰਦਰ। ਥੈਂਕ ਯੂ। ਓਕੇ, ਟੇਕ ਕੇਅਰ ਇੰਦਰ। ਓਕੇ। ਇੰਦਰ, ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ ਮੈਮ, ਗੇਟ ਖੁੱਲ੍ਹਾ ਸੀ, ਮੈਂ ਸੋਚਿਆ ਤੁਸੀਂ ਅੰਦਰ ਹੀ ਹੋਵੋਗੇ, ਤੁਸੀਂ ਨਹੀਂ ਸੀ, ਫਿਰ ਮੈਂ ਉਰੇ ਬੈਠ ਗਿਆ। ਸੌਰੀ। ਇਟਸ ਓਕੇ ਬੈਠੋ। ਓਏ ਕੀ ਖਾਓਗੇ? ਨਹੀਂ ਮੈਮ, ਬਸ ਥੈਂਕ ਯੂ। ਕੀ ਥੈਂਕ ਯੂ? ਘਰੇ ਵੀ ਬਿਨਾਂ ਕੁਝ ਖਾਦੇ ਚੱਲ ਗਿਆ ਸੀ। ਬਾਏ ਦ ਵੇ, ਤੇਰੇ ਉਹ ਫਰੈਂਡ ਦੇ ਵੀਜ਼ਾ ਦਾ ਕੀ ਬਣਿਆ? ਹਾਂ ਮੈਮ, ਆਨਲਾਈਨ ਫੀਸ ਵੀ ਭਰ ਹੋ ਗਈ ਸੀ ਤੇ ਮੈਡੀਕਲ ਵੀ ਅਪਲੋਡ ਹੋ ਗਿਆ ਸੀ ਲਿਫਾਫੇ ਤੇ, ਤੇ ਵੀਜ਼ਾ ਵੀ ਪ੍ਰੋਸੈਸ ਹੋ ਗਿਆ। ਓਹ ਦੈਟਸ ਗ੍ਰੇਟ। ਹਾਂਜੀ ਮੈਮ। ਚਾਹ ਕੇ ਕਾਫੀ? ਚਾਹ ਦੇ ਦੋ ਚਾਹ। ਸੋ ਹਾਊ ਹੈਵ ਯੂ ਬੀਨ? ਆਲ ਗੁੱਡ। ਤੇ ਘਰੇ ਸਾਰੇ ਕਿਵੇਂ ਨੇ? ਠੀਕ ਨੇ ਜੀ। ਓਕੇ। ਵੈਸੇ ਤੇਰੇ ਘਰੇ ਹੈ ਕੌਣ ਕੌਣ? ਮੰਮੀ, ਡੈਡੀ ਤੇ ਸਿਸਟਰ ਮੈਰਿਡ ਨੇ। ਤੇ ਆਪਾਂ ਮੈਰਿਡ ਕਦੋਂ ਹੋ ਰਹੇ? ਆਪਾਂ ਆਈ ਮੀਨ
तू मैरिज कदों करवा रहे हैं? कोई 2-3 साल तक ना? ਉਹ ਤਾਂ ਦੇਖਾਂਗੇ ਜੀ, ਪਰ ਪਹਿਲਾਂ ਤੁਹਾਡੀ ਮੈਰਿਜ ਤਾਂ ਬਚਾ ਲਈਏ। मेरी मैरिज? हाँ मैम, एक्चुअली मैं अपने सीनियर वकील को अपने केस की गल की सी। वो कहते थोड़ा केस घट्टो घट्ट 2 साल तक चलूगा। फिर पीआर बारे तो भुल ही जावा ना। पीआर का तो पता नहीं जी, पर केस वाले भी रफा दफा कर सकते हैं आप। वो किवें? वो मैम एक्चुअली मैं अरमान के वकील को गया सी राजीनामे ਲਈ, ਉੱਥੇ ਮੈਨੂੰ ਅਰਮਾਨ ਮਿਲ ਗਿਆ ਤੇ ਫਿਰ ਮੈਂ ਉਹਦੇ ਨਾਲ ਰਾਜ਼ੀਨਾਮੇ ਬਾਰੇ ਗੱਲ ਕੀਤੀ ਤੇ ਕਿਹਾ ਕਿ ਤੁਹਾਡੇ ਪਾਸਟ ਨੂੰ ਲੈ ਕੇ ਤੁਹਾਨੂੰ ਜੱਜ ਨਾ ਕਰੇ ਤੇ ਕੇਸ ਨੂੰ ਵਾਪਸ ਲੈ ਲੈ। ਮੈਂ ਮੰਨ ਗਿਆ। रियली? मतलब पहला 2-3 घंटे हुई गल्लां बातां, पर एट दी एंड मैं किसी ना किसी तरीके उन्होंने मना लिया। फैंटास्टिक न्यूज़, गुड जॉब इंदर। थैंक यू। दीदी सच किसी स्टूडेंट का डब्बा है? हाँ जी, बहुत आए ने। जिहदे च बर्फी है ना, वो ले आयो। हाँ जी, मैं लेके आनी। वरिंदर सर नूं दस दिया, बड़े खुश होणगे सुन के। बाय द वे, जे राजीनामे लिए मन गए है तो फिर असीं पीआर अप्लाई कर सकते हैं ना? नहीं मैम। क्यों? मैम एक्चुअली अरमान ने एक शर्त रखी है। हाँ जी मेहर मैम। हेलो सर, मैं तुहानूं थोड़ी देर च कॉल कर दी। ओके मैम, ठीक है। शर्त? एक्चुअली अरमान थानू अपनी लाइफ 'च वापस चाहता है। मैम उन्हें अपनी सारी गलती रियलाइज़ कर ली तो उसका कहना है कि मुड़ कदे इदा नहीं करेगा। तो थानू सच्चे दिलों सॉरी। तू मजाक कर रहा है ना इंदर? अरमान थोड़े नाल फिर तो मैरिड लाइफ कंटिन्यू करना चाहता है तो मैम राजीनामे तो बगैर साडे कोल कोई होर ऑप्शन है भी नहीं। Get lost. कि मैम? I said get lost in there. मैम तुसी गल समझो, केस घट्टो घट्ट 2-3 साल चलूगा, कुछ नहीं मिलना। बस कचहरियां दे धक्के ते थोड़ी ना पीआर आनी है तो गिर जाओगे। Get the hell out of my sight! ਨਸ਼ਾ ਨਸ਼ਾ ਤਾਂ ਮੁੰਡਾ ਪਿੰਡ 'ਚ ਨਹੀਂ ਵੜਨ ਦਿੰਦਾ ਜੀ, ਢਿੱਡ 'ਚ ਕਿੱਥੇ ਵੜਨ ਦਿਓ? ਮੁੰਡਾ ਤਾਂ ਜੀ ਪੂਰਾ ਗਊ ਹੈ, ਗਊ। ਆ ਕੋਲੇ ਵਦਈਆਂ ਇੱਕ ਤੁਹਾਨੂੰ ਤਾਂ ਪਤਾ ਹੀ ਹੈ ਜੀ, ਇਹ ਕਿਹੜਾ ਕੋਈ ਨਸ਼ਾ ਹੈ? हाँ जी हाँ जी हाँ जी। ਲਾਉਂਗੇ की? ਮੇਰਾ ਮਤਲਬ ਲਾਉਂਗੇ ਚਾਹ ਦੇ ਨਾਲ ਬਿਸਕਟ ਵਗੈਰਾ? नहीं नहीं, तू मैनू पहला करम दे घर बारे दस, कित्थे आ वो मैं देख के आवां। ਕਿਹੜਾ ਕਰਮ ਹੈ ਜੀ? ਉਹ 12ਵੀਂ ਫੇਲ। ਕਰਮੇ ਬਾਰੇ ਨਹੀਂ, ਕਰਮ ਬਾਰੇ ਪੁੱਛ ਰਹੇ ਨੇ। ਤੇ ਕਰਮ ਤੇ ਕਰਮੇ 'ਚ ਕੀ ਫਰਕ ਆ? ਓਨਾ ਹੀ ਜਿੰਨਾ ਨਰਮ ਤੇ ਨਰਮੇ 'ਚ ਹੈ, ਜਿਹੜਾ ਕਿ ਤੂੰ ਜਾ ਕੇ ਚੁਗਣਾ। ਚਲੋ ਚੁਗੋ, ਚਲੋ ਪੈਸੇ। ਆ ਦੇਖ ਲਓ ਜੀ, ਪੜ੍ਹੇ ਲਿਖੇ ਮੁੰਡੇ ਨੂੰ 12ਵੀਂ ਫੇਲ ਨਾਲ ਜੋੜੀ ਜਾਂਦੇ ਆ। ਨਸ਼ੇ ਨੇ ਮੱਤ ਮਾਰ ਰੱਖੀ ਹੈ ਪੰਜਾਬ ਦੀ। तू तो कहते पिंड च नशा नहीं है। ਪਿੰਡ 'ਚ ਨਹੀਂ ਜੀ, ਪਿੰਡ ਤੋਂ ਬਾਹਰ ਤਾਂ ਹੈਗਾ, ਉੱਥੇ ਜਾ ਕੇ ਕਰਦੇ ਆ ਸਾਲੇ। ਚਲੋ ਛੱਡੋ ਜੀ, ਆ ਜਾਓ, ਮੈਂ ਤੁਹਾਨੂੰ ਕਰਮੇ ਦੇ ਘਰ ਤਾਂ ਨਹੀਂ, ਕਰਮ ਦੇ ਘਰ ਲੈ ਚੱਲਦਾ। ਚਲੋ तू अपनी दुकान संभाल, मैं आप ही देख लूंगा। ਕੋਈ ਨਾ ਜੀ, ਤੁਸੀਂ ਵੀ ਤਾਂ ਬਾਹਰ ਹੀ ਦੇਖਣਾ ਹੋਣਾ ਘਰ-ਬਾਰ, ਫਿਰ ਛੇਤੀ ਵਾਪਸ ਜਾਣਾ ਹੋਣਾ, ਉਦੋਂ ਮੈਨੂੰ ਛੱਡ ਦਿਓ। चल ठीक है, आ जा। ਚਲੋ ਵੀਰ, ਕੱਲ ਤੇ ਮੈਂ ਇੰਸਟੀਚਿਊਟ ਨਹੀਂ ਆਈ ਕਰਨਾ। ਕਿਉਂ? ਉਹ ਥੋੜੇ ਜਿਹੇ ਪੈਸੇ ਤੇਰੀ ਭਰਜਾਈ ਨੂੰ ਬਾਹਰ ਭੇਜਣੇ ਪੈ ਗਏ
ਤਾਂ ਕਰਕੇ ਮੜ ਜਾ ਚੱਕਰ ਜਾ ਪੈ ਰਿਹਾ। ਉਹ ਤੂੰ ਯਾਰ ਇੰਸਟੀਟਿਊਟ ਆਉਂਦਾ ਰਹੇ, ਅੱਜ ਜਿੱਥੇ ਪ੍ਰੀਤ ਦੀ ਫੀਸ ਭਰਦਾ ਤੇਰੀ ਭਰਦਿਆ ਕਰੂੰਗਾ। ਦਰਅਸਲ ਵੀਰ 10 ਕੁ ਕਿੱਲੇ ਜ਼ਮੀਨ ਵੀ ਠੇਕੇ 'ਤੇ ਲੈ ਲਈ, ਇਹ ਉਧਰ ਵੀ ਧਿਆਨ ਦੇ ਕਰਨਾ। ਹੁਣ ਪਹਿਲੀ ਕਾਹਤੋਂ ਠੇਕੇ ਤੇ ਲੈ ਕੇ ਬਹਿ ਗਿਆ? ਆਈਲੈਟਸ ਕਰਤਾ ਰਹੇ ਸੀ ਆਪਾਂ। ਉਹ ਬਾਤ ਪਤਾ ਕਿਆ ਵੀਰ, ਭੈਣ की भी उम्र लंघती जा रही है, आंधे मांग लो उसका भी ब्याह करना, ऊपर से तेरी भरजाई की टिकट करानी है, उस पर अलग पैसे लगेंगे। लवदीप हाँ ਵੀਰ, मैं तेरे गल दसनी सी। दसो ਵੀਰ। तेरी वाइफ ब्रैम्पटन च किसी होर नाल ਕੀ? ਮੈਂ ਹੁਣੇ ਆਈ ਹਸਪੀਟਲ। ਕੀ ਹੋਇਆ ਦੀਦੀ? ਮੈਨੂੰ ਨਾ ਜਾਣਾ ਪੈਣਾ। ਗੱਲ ਤਾਂ ਦੱਸ ਕੀ ਹੋ ਗਈ? ਉਹ ਪਾਪਾ ਨਾ ਕੰਮ ਕਰਦੇ ਹੋਏ ਡਿੱਗ ਪਏ, ਉਹਨਾਂ ਦੀ ਲੱਤ ਤੇ ਫ੍ਰੈਕਚਰ ਆਇਆ ਤੇ ਘਰ ਦੇ ਹੁਣ ਉਹਨਾਂ ਨੂੰ ਹਸਪੀਟਲ ਲੈ ਕੇ ਆਏ ਆ। ਅਸੀਂ ਵੀ ਤੇਰੇ ਨਾਲ ਹੀ ਚੱਲਦੇ ਹਾਂ। ਆ ਖੰਬੇ ਤੋਂ ਲੈ ਕੇ ਉਹ ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਹੈ ਨਾ ਜੀ, ਇੰਨੀ ਜ਼ਮੀਨ ਇਹ ਸਾਰੀ ਪਿੰਡ ਦੀ ਹੈ ਜੀ। ਤੇ ਉਹ ਟਾਲੀ ਤਾਂ ਉਰਾ ਜਿਹੜੀ ਹੈ, ਅੱਛਾ, ਇਹ ਪਹਿਲਾਂ ਤਾਂ ਸਰਪੰਚ ਸਾਹਿਬ ਦੀ ਸੀ, ਪਰ ਹੁਣ ਮਾਨ ਸਾਹਿਬ ਦੀ ਹੋ ਗਈ। ਤਾਂ ਮੁੰਡੇ ਦਾ ਗੋਤ ਮਾਨ ਹੈ। ਨਹੀਂ ਜੀ, ਉਹ ਤਾਂ ਬੇਈਮਾਨ ਹੈ। ਭਗਵੰਤ ਮਾਨ ਦੀ ਹੈ ਜੀ। ਪਰ ਉਹਦਾ ਪਿੰਡ ਸਤੌਜ ਨਹੀਂ। ਉਹਨਾਂ ਦਾ ਪਿੰਡ ਤਾਂ ਸਤੌਜ ਹੈ ਜੀ, ਪਰ ਜਦੋਂ ਦੀ ਸਰਕਾਰ ਬਣੀ ਉਹਨਾਂ ਦੀ ਤਾਂ ਮੌਜ ਹੈ ਜੀ। ਮਤਲਬ ਪੰਚਾਇਤ ਵਾਲਿਆਂ ਨੇ ਜ਼ਮੀਨ ਦੱਬੀ ਹੋਈ ਸੀ, ਸਰਕਾਰ ਨੇ ਆ ਕੇ ਛਡਾ ਲਈ। ਉਹ ਚੱਲ ਛੱਡ, ਤੂੰ ਮੈਨੂੰ ਐਂ ਦੱਸ, ਮੁੰਡੇ ਦੀ ਜ਼ਮੀਨ ਕਿੰਨੀ ਹੈ ਤੇ ਕਿੱਥੇ ਹੈ? ਉਹ ਮੁੰਡੇ ਨੂੰ ਤਾਂ ਜੀ 25 ਕਿੱਲੇ ਆਉਂਦੇ ਆ ਤੇ ਜ਼ਮੀਨ ਪਿੰਡ ਦੇ ਦੂਜੇ ਪਾਸੇ। ਫਿਰ ਇੱਥੇ ਕੀ ਦਿਖਾਉਣਾ ਹੈ? ਘਰ ਉਹ ਦੇਖੋ ਜੀ, ਕੱਲਾ ਮੁੰਡਾ ਹੈ, ਮੰਮੀ ਹਾਊਸਵਾਈਫ ਤੇ ਡੈਡੀ ਜੀ ਦਾ ਜੱਦੀ ਅਰਥ ਦਾ ਕੰਮ ਹੈ ਜੀ। ਆ ਲੋੜ ਪੈਣ ਤੇ ਹਰ ਇੱਕ ਦੀ ਮਦਦ ਕਰਦੇ ਆ। ਆ ਪਿੱਛੇ ਜੇ ਮੈਨੂੰ 35 ਲੱਖ ਦੀ ਲੋੜ ਪੈ ਗਈ। 35 ਲੱਖ? ਬਾਹਰ ਚੱਲਿਆ ਨਾ ਜੀ ਬੌਸ ਜੀ, ਕੁਛ ਨਹੀਂ ਪੁੱਛਿਆ, ਬਿਨਾ ਕੋਈ ਸਵਾਲ ਜਵਾਬ ਕੀਤੇ ਸਿੱਧਾ 35 ਲੱਖ ਮੇਰੇ ਹੱਥ 'ਚ ਫੜਾਤੇ। ਅੱਛਾ, ਤੂੰ ਵੀ ਆਈਲੈਟਸ ਕਰਦਾ? ਨਹੀਂ ਜੀ ਨਹੀਂ, ਮੈਂ ਤਾਂ ਜੀ ਉਹ LMIA? ਹਾਂਜੀ ਹਾਂ, ਉਹ ਲਵਾ ਕੇ ਬਾਹਰ ਚੱਲਿਆ। ਉਹ ਕਾਕਾ, ਤੂੰ ਕਿਹੜੇ ਚੱਕਰਾਂ 'ਚ ਪੈ ਗਿਆ? ਇਹ ਬਹੁਤ ਰਿਸਕੀ ਹੈ। ਅੱਛਾ ਜੀ। ਹੋਰ ਤੂੰ ਪਿੱਛੇ ਜੇ ਖਬਰ ਨਹੀਂ ਸੁਣੀ ਕਿ ਇੱਕ ਏਜੰਟ ਨੇ 4 ਮੁੰਡਿਆਂ ਕੋਲੋਂ 30 ਲੱਖ ਰੁਪਇਆ ਲੈ ਲਿਆ ਤੇ ਫਰਾਰ ਹੋ ਗਿਆ। ਉਹਨਾਂ 'ਚ ਇੱਕ ਮੇਰਾ ਭਤੀਜਾ ਵੀ ਹੈ। ਪਹਿਲੇ ਤਾਂ ਹਾਂਜੀ ਕਰਦਾ ਰਿਹਾ, ਬਾਅਦ 'ਚ ਫੋਨ ਵੀ ਬੰਦ, ਦਫ਼ਤਰ ਵੀ ਬੰਦ, ਫਿਰ ਨਾ ਏਜੰਟ ਮਿਲਿਆ ਨਾ ਪੈਸੇ। ਕਿ ਤੈਨੂੰ ਦੁਬਈ ਭੇਜਣ ਲਈ ਤੇਰੇ ਬਾਪੂ ਜੀ ਨੇ ਮੇਰੇ ਤੋਂ 10 ਲੱਖ ਰੁਪਏ ਕਰਜ਼ਾ ਲਿਆ ਸੀ ਤੇ ਤੇਰੀ ਭੈਣ ਦੇ ਵਿਆਹ ਤੇ 15 ਲੱਖ। ਉਹ ਨਾਲੇ ਮੇਰੇ ਸਿਰ ਜਿਹੜਾ LMIA ਦਾ 30 ਲੱਖ ਦਾ ਕਰਜ਼ਾ ਸੀ, ਉਹ ਹੁਣ ਤੇਰੇ ਸਿਰ ਤੇ ਹੋ ਗਿਆ। ਠੀਕ ਆ? ਠੀਕ ਆ ਬਾਈ। ਦੇ ਕਾਕਾ, ਜੇ ਏਜੰਟ ਤੇਰਾ ਫੋਨ ਚੱਕ ਰਿਹਾ ਤਾਂ ਪੁਲਿਸ ਨੂੰ ਵਿੱਚ ਪਾ ਕੇ ਪੈਸੇ ਕਢਵਾ ਲੈ। ਦੇਖੀ ਜਿਵੇਂ ਹੋਰ ਠੱਗੇ ਗਏ ਤੂੰ ਨਾ ਠੱਗੇ। ਚਲਿਏ। ਹਾਂਜੀ। ਮੈਮ ਜੋਗਿੰਦਰ ਸਿੰਘ। ਪਾਪਾ, ਤੂੰ ਕਿਉਂ ਰੋਣਾ? ਕੀ ਹੋਇਆ ਮੈਨੂੰ? ਲੱਤ ਤੇ ਟੁੱਟੀ ਆ, ਕੋਈ ਨਾ, ਜੁੜ ਜੂਗੀ ਛੇਤੀ। ਪਰ ਇਹ ਸਭ ਕਿਵੇਂ ਹੋਇਆ ਪਾਪਾ? ਬਸ ਖੇਤ ਕੰਮ ਕਰ ਰਿਹਾ ਸੀ, ਬੱਟ ਤੋਂ ਪੈਰ ਜਾ ਤਿਲਕ ਗਿਆ। ਤੁਹਾਨੂੰ ਕਿੰਨੀ ਵਾਰ ਕਿਹਾ ਕਿ ਕੋਈ ਸੀਰੀ ਰੱਖ ਲਓ, ਕਿਉਂ ਐਵੇਂ ਇਕੱਲੇ ਔਖੇ ਹੁੰਦੇ ਰਹਿੰਦੇ ਹੋ? ਉਹ ਪੁੱਤ ਰੱਖ ਲਾਂਗੇ, ਸੀਰੀ ਵੀ ਰੱਖ ਲਾਂਗੇ, ਤੂੰ ਨਾ ਘਬਰਾਇਆ ਕਰ। ਪਾਪਾ, ਇਹ ਵੀ ਮੇਰੇ ਨਾਲ ਪੜ੍ਹਦੇ ਆ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਪੁੱਤ। ਹੋਰ ਸਾਰੇ ਠੀਕ ਠਾਕ ਹੋ? थानू ठीक देख के हमें भी ठीक हो गए जी, पर थक जरूर गए जी आंदे आंदे। डॉक्टर साहब देखो जी। ਜੋਗਿੰਦਰ ਸਿੰਘ ਜੀ, ਕੀ ਹਾਲ ਚਾਲ ਹੈ? ਹੁਣ ਠੀਕ ਹੈ ਡਾਕਟਰ ਸਾਹਿਬ। ਦਰਦ ਕਿੱਦਾਂ ਹੁਣ ਤੁਹਾਡਾ? ਹੁਣ ਤਾਂ ਦਬਿਆ ਜੀ। ਠੀਕ ਹੈ ਜੀ, ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਐਕਸਰੇ ਤੁਹਾਡੇ ਆ ਗਿਆ, ਫ੍ਰੈਕਚਰ ਕੋਈ ਨਹੀਂ ਹੈ, ਜਸਟ ਮਾਸ ਹੀ ਫਟਿਆ ਇਹਦੇ ਵਿੱਚ। ਸ਼ੁਕਰ ਹੈ ਵਾਹਿਗੁਰੂ ਤੇਰਾ। ਜੋਗਿੰਦਰ ਜੀ, ਮੈਂ ਤੁਹਾਡੇ ਨਾਲ ਕੁਝ ਗੱਲ ਕਰਨਾ ਚਾਹੁੰਦਾ ਸੀਗਾ। ਤੁਸੀਂ ਸਾਰੇ ਮਾੜਾ ਜਿਹਾ ਬਾਹਰ ਜਾਓ। पूरे ही चल जान जी। ਸਰ ਇਸ ਤੋਂ ਵਧੀਆ ਹੋਰ ਆਪਸ਼ਨ ਕੀ ਹੋ ਸਕਦਾ ਹੈ? ਨਹੀਂ 4-5 ਸਾਲ ਧੱਕੇ ਖਾਣੇ ਪੈਣਗੇ ਤੇ ਨਾ ਫਿਰ ਬਾਹਰ ਜਾ ਜਾਣਾ ਹੈ। ਮੰਨੇ ਅਰਮਾਨ ਨੇ ਗਲਤੀ ਕੀਤਾ ਮੈਮ ਨਾਲ, ਉਹ ਗਲਤੀ ਮੰਨ ਵੀ ਰਿਹਾ ਹੈ। ਸਰ ਸਾਰੀ ਉਮਰ ਖਜਲੋਂ ਨਾਲੋਂ ਹਰਜ਼ੇ ਕੀ ਉਹਦੇ ਕੋਲ ਵਾਪਸ ਜਾਣ 'ਚ। ਇੰਦਰ ਕਹਿਣ ਨਾਲ ਗਲਤੀ ਥੋੜ੍ਹਾ ਮੰਨੀ ਜਾਂਦੀ ਹੈ। ਨਾਲੇ ਜਿਹਨੂੰ ਇੰਨੀ ਪਛਤਾਵਾ ਹੁੰਦਾ ਨਾ ਤਾਂ ਉਹ ਆਪ ਆ ਕੇ ਮਿਹਰ ਨੂੰ ਮਨਾਉਂਦਾ, ਤੈਨੂੰ ਨਾ ਕਹਿੰਦਾ। ਸਰ ਸਵੇਰ ਦੀਆਂ 10 ਕਾਲਾਂ ਆ ਗਈਆਂ ਉਹਦੀਆਂ, ਕਹਿੰਦਾ ਮਿਹਰ ਨੂੰ ਮਿਲਣਾ ਹੈ। ਉਹ ਤਾਂ ਮੈਂ ਅਵੋਇਡ ਕਰ ਰਿਹਾ ਕਿੱਥੇ ਕੋਈ ਸੀਨ ਨਾ ਕ੍ਰੀਏਟ ਹੋ ਜੇ।
सो फिर आई कॉल बुलावा? नहीं नहीं, हाँ जी सर। मेहਰ मैडम ਨੂੰ ਭੇਜੋ ਮਾੜਾ ਜਿਹਾ, ਤੇ ਨਾਲੇ ਆ ਜਿੰਨੇ ਵੀ ਸਟੂਡੈਂਟ ਕੋਰੀਡੋਰ 'ਚ ਫਿਰਦੇ ਨੇ ਸਾਰਿਆਂ ਨੂੰ ਆਪਣੀ ਆਪਣੀ ਕਲਾਸ ਜਾਣ ਲਈ ਕਹੋ। ठीक है जी। थैंक यू सर। ਇੰਦਰ ਇੱਕ ਰਿਕੁਐਸਟ ਹੈ, ਮੈਡਮ ਨੂੰ ਜ਼ਿਆਦਾ ਗੁੱਸਾ ਨਾ ਦਿਓ। हाँ जी सर। मेहर यार प्लीज एक बार ठंडे दिमाग ਨਾਲ ਇੰਦਰ ਦੀ ਗੱਲ ਤੇ ਸੁਣੋ। सुनने ਨੂੰ ਰਹਿ ਕੀ ਗਿਆ ਸਰ? मैम थानू अरमान ਨੂੰ ਇੱਕ ਮੌਕਾ ਦੇਣਾ ਚਾਹੀਦਾ ਹੈ। क्यों? क्योंकि वो अपनी गलती रियलाइज कर रहे हैं इसलिए। हाँ वो अपनी गलती रियलाइज कर रहे हैं, इस च मैनू कोई शक नहीं है, पर ਉਹਦੀ गलती करके मेरे उत्ते की बीती है ਉਹਨੇ ਇਹ रियलाइज नहीं करिया। जे करिया ਹੁੰਦਾ ਤਾਂ ਮੈਨੂੰ ਆਪਣੇ ਕੋਲ ਵਾਪਸ ਨਹੀਂ ਸਗੋਂ ਸ਼ਰਮ ਦਾ ਮਾਰਾ ਮੈਨੂੰ ਮੁੜ ਕੇ ਕਦੇ ਨਾ ਬੁਲਾਉਂਦਾ। ਥਾਂ ਮੈਨੂੰ ਜ਼ਲੀਲ ਕਰਿਆ ਗਿਆ, ਕਦੇ ਕਿਸੇ ਨਾਲ ਨਾਮ ਜੋੜ ਕੇ, ਕਦੇ ਇੰਸਟੀਚਿਊਟ ਚ ਪੁਲਿਸ ਭੇਜ ਕੇ, ਅਰੇ ਕਚਹਿਰੀ ਚ ਮੇਰੀ ਇੱਜ਼ਤ ਰੋਲ ਕੇ। ਕੋਈ ਕਸਰ ਨਹੀਂ ਛੱਡੀ ਉਸ ਬੰਦੇ ਨੇ। ਤੁਸੀਂ ਵਕੀਲ ਸਾਹਿਬ, ਤੁਸੀਂ ਚਾਹੁੰਦੇ ਹੋ ਕਿ ਮੈਨੂੰ ਇੱਕ ਮੌਕਾ ਹੋਰ ਦੇ ਦੇਵਾਂ, ਇੱਕ ਮੌਕਾ ਹੋਰ ਦੇ ਦੇਵਾਂ ਤਾਂ ਕਿ ਉਹ ਫਿਰ ਤੋਂ ਉਹੀ ਗਲਤੀ ਕਰੇ, ਮੇਰੇ ਜਜ਼ਬਾਤਾਂ ਨਾਲ ਖੇਡੇ, ਫਿਰ ਸੌਰੀ ਬੋਲ ਦੇਵੇ, ਸਾਰੀ ਜ਼ਿੰਦਗੀ ਆਹੀ ਕੁਝ ਚੱਲੀ ਜਾਵੇ ਮੇਰੇ ਨਾਲ। ਇਹ ਚਾਹੁੰਦੇ ਹੋ ਨਾ ਤੁਸੀਂ? ਇਹੋ ਜਿਹੇ ਸੋਚ ਵਾਲੇ ਲੋਕੀ ਕਦੇ ਨਹੀਂ ਬਦਲਦੇ ਤੇ ਹਮੇਸ਼ਾ ਉਹਦੇ ਕੋਲ ਤੜਫਣ ਨਾਲੋਂ ਮੈਂ 3-4 ਸਾਲ ਤੇ ਕੀ ਸਾਰੀ ਜ਼ਿੰਦਗੀ ਲੜਨ ਲਈ ਤਿਆਰ ਹਾਂ। ਪਰ ਤੁਸੀਂ ਟੈਨਸ਼ਨ ਨਾ ਲਓ ਵਕੀਲ ਸਾਹਿਬ, because you are not my lawyer anymore। मैं Shut up। ਜੇ ਅਰਮਾਨ ਮੈਨੂੰ ਬੁਲਾਉਣਾ ਡਿਜ਼ਰਵ ਨਹੀਂ ਕਰਦਾ ਤੇ ਤੂੰ ਵੀ ਨਹੀਂ ਕਰਦਾ। ਕੋਈ ਫਰਕ ਨਹੀਂ ਹੈ ਤੇਰੇ ਤੇ ਅਰਮਾਨ ਵਿੱਚ। ਹੁੰਦਾ ਤੂੰ ਅੱਜ ਮੇਰੇ ਕੋਲੇ ਉਹਦਾ ਨਹੀਂ, ਮੇਰਾ ਵਕੀਲ ਬਣ ਕੇ ਆਉਂਦਾ। ਤੁਸੀਂ ਵੀ ਆਈਲੈਟਸ ਕਰਦੇ ਹੋ? या ऑफ कोर्स। ਅੱਛਾ ਫਿਰ ਦੱਸੋ ਕਤਕਤਾਰੀਆਂ ਨੂੰ ਇੰਗਲਿਸ਼ ਚ ਕੀ ਕਹਿੰਦੇ ਨੇ? ਕੁਤਕਤਾਰੀਆਂ ਨੂੰ ਇੰਗਲਿਸ਼ ਮਾ ਕਹਾਂ ਕਹੀ ਜਗ੍ਹਾ ਕਰ ਰਹੇ ਆ। ਮੇਰੇ ਦੱਸੋ ਨਾ। ਕੂ ਸਾਹਿਬ ਦੱਸਣਗੇ। ਕੁਦਕਤਾਰੀਆਂ is the process of touching which produce amount of laughter, for example नहीं बापा कपिल शर्मा की सो की सेट पा गई। फ्लो ਚ ਕਰ ਹੋ ਗਿਆ। ਅੱਜ ਤੁਹਾਨੂੰ ਨਹੀਂ ਪਤਾ ਤਾਂ ਨਾ ਦੱਸਾਂ? ਨਹੀਂ ਪਤਾ ਜੀ, ਤੁਸੀਂ ਦੱਸਿਓ। ਟਿਕਲਿੰਗ। ओ हाँ सच आ गया याद। टिकलिंग लिंग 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 लिंग। हाँ रमनीक, ਅੱਜ ਤੇਰਾ ਰਿਜ਼ਲਟ ਹੋਣਾ ਸੀ, ਕੀ ਬਣਿਆ? ਹਾਂਜੀ ਦੀਦੀ ਮੈਂ ਤਾਂ ਭੁੱਲ ਹੀ ਗਈ ਸੀ, ਅੱਜ ਤਾਂ ਤੁਹਾਡਾ ਰਿਜ਼ਲਟ ਆਉਣਾ ਸੀ। ਮੇਰੇ ਰਿਜ਼ਲਟ ਨਾ ਹਲੇ ਹੋਲਡ ਤੇ ਆ ਰਿਹਾ, ਉਹਨੂੰ ਕਹਿ ਦੇ ਹੌਲੀ ਆ ਜਾਵੇ, ਕਿਤੇ ਰਸਤੇ 'ਚ ਹੀ ਨਾ ਸੁੱਟ ਦੇਵੇ। ਮੰਮੀ ਹੋਲ ਤੇ ਆ ਮਤਲਬ ਰੁਕ ਗਿਆ ਆ। ਕਿੱਥੇ ਕੁ ਰੁਕ ਗਏ ਪੁੱਤ, ਕਿਹੜੇ ਮੋੜ ਤੇ ਆ? ਮੈਨੂੰ ਦੱਸ, ਮੈਂ ਪਿੱਤੇ ਦੀ ਮੰਮੀ ਨੂੰ ਫੋਨ ਕਰ ਦਿੰਨੀ ਆ ਹੁਣੀ, ਉਹ ਫੜ ਲਿਆਊਗੀ। ਕੋਈ ਨਾ ਦੀਦੀ ਤੁਸੀਂ ਘਬਰਾਓ ਨਾ, ਕੋਵਿਡ ਕਰਕੇ ਨਾ ਕਈ ਵਾਰੀ ਸਟੂਡੈਂਟਸ ਦਾ ਰਿਜ਼ਲਟ ਲੇਟ ਹੋ ਜਾਂਦਾ। ਪਰ ਸੀਬੀਐਸਈ ਵਾਲੇ ਨਾ ਆਪਣਾ ਰਿਜ਼ਲਟ ਹਮੇਸ਼ਾ ਟਾਈਮ ਤੇ ਕੱਢ ਦਿੰਦੇ ਆ, ਜਦ ਤੱਕ ਪਾਪਾ ਨੂੰ ਛੁੱਟੀ ਨਹੀਂ ਨਾ ਮਿਲਦੀ। ਚਲੋ ਜਾ ਕੇ ਪੜੋ ਉੱਥੇ, ਚਲੋ। ਰਮਨੀਕ ਬਹੁਤ ਤੇਜ਼ ਹੈ ਤੇਰੀਆਂ ਦੋਵੇਂ ਭੈਣਾਂ। ਇਹ ਉਨੀਆਂ ਹੀ ਪਿਆਰੀਆਂ ਵੀ। ਹੁਣ ਤਾਂ ਤੁਸੀਂ ਸਮਝ ਗਏ ਹੋਵੋਗੇ ਨਾ ਕਿ ਮੈਂ ਬਾਹਰ ਕਿਉਂ ਨਹੀਂ ਜਾ ਰਹੀ। ਉਹ ਤਾਂ ਅੱਜ ਰੱਬ ਦਾ ਸ਼ੁਕਰ ਹੈ ਕਿ ਪਾਪਾ ਨੂੰ ਜ਼ਿਆਦਾ ਸੱਟ ਨਹੀਂ ਲੱਗੀ। ਪਰ ਤੁਸੀਂ ਸੋਚ ਕੇ ਦੇਖੋ, ਜੇ ਅੱਜ ਪਾਪਾ ਨੂੰ ਕੋਈ ਜ਼ਿਆਦਾ ਸੀਰੀਅਸ ਹੋ ਜਾਂਦਾ ਤੇ ਮੈਂ ਕੈਨੇਡਾ ਬੈਠੀ ਹੁੰਦੀ, ਮੇਰਾ ਤਾਂ ਰੋ ਰੋ ਕੇ ਬੁਰਾ ਹਾਲ ਹੋ ਜਾਣਾ ਸੀ। ਸੱਚੀ ਧੰਨ ਨੇ ਉਹ ਜਿਹੜੇ ਮੇਰੇ ਵੀਰ ਭੈਣ ਆਪਣੇ ਮਾਪਿਆਂ ਤੋਂ ਦੂਰ ਵਿਦੇਸ਼ਾਂ 'ਚ ਬੈਠੇ ਨੇ।
ਪਰ ਮੇਰੇ ਕੋਲ ਇੰਨਾ ਜੇਰਾ ਨਹੀਂ। ਸ਼ਾਇਦ ਇਸ ਲਈ ਮੈਂ ਇਹਨਾਂ ਨੂੰ ਛੱਡ ਕੇ ਬਾਹਰ ਨਹੀਂ ਜਾਣਾ ਚਾਹੁੰਦੀ। ਰਵਨੀਕ ਤੂੰ ਆਪਣੀ ਜਗ੍ਹਾ ਬਿਲਕੁਲ ਸਹੀ ਹੈ। ਘਬਰਾਣ ਹੁਣ ਘਰੇ ਰਹਿ ਕੇ ਡੈਡੀ ਦੀ ਸੇਵਾ ਦੇ ਨਾਲ ਟੈਟ ਦੀ ਤਿਆਰੀ ਵੀ ਕਰ ਲਈ ਤੇ ਐਤਕੀ ਸਰਕਾਰ ਦੀਆਂ ਭਰਤੀਆਂ ਕੱਢਣ ਤੋਂ ਪਹਿਲਾਂ ਟੈਟ ਦਾ ਐਗਜ਼ਾਮ ਵੀ ਕੱਢ ਲਈ। ਛਾਲੀ ਬਾਪ ਤੇ ਥੋੜੀ ਜਿਹੀ ਖੁਸ਼ ਹੋ ਜਾ, ਕਿਤੇ ਕੁਤਕਤਾਰੀਆਂ ਦੀ ਇੰਗਲਿਸ਼ ਮੈਨੂੰ ਤੈਨੂੰ ਵੀ ਦੱਸਣੀ ਪੈ ਜਾ। ਹੋਰ ਰੋਟੀ ਲਾਓਗੇ ਡੈਡ? ਬਸ ਬੇਟਾ ਹੁਣ ਮੇਰਾ ਢਿੱਡ ਫਾੜਨਾ। ਲੈ ਹੁਣੇ ਢਿੱਡ ਭਰ ਗਿਆ। ਮੈਂ ਤਾਂ ਤੁਹਾਡੀ ਫੇਵਰੇਟ ਖੀਰ ਵੀ ਬਣਾਈ ਹੈ ਅੱਜ। ਨਿਮਰਤ ਹਾਂਜੀ ਡੈਡ। ਇੱਧਰ ਆਓ। ਪਰ ਡੈਡ ਖੀਰ। ਉਹ ਤੂੰ ਆ ਜਾ, ਬੈਠ, ਫਿਰ ਵੀ ਖਾ ਲਾਂਗੇ। ਹਾਂਜੀ। ਕਰਮ ਬਾਰੇ ਪਤਾ ਕਰਿਆ ਮੈਂ। ਉਹ ਅੱਛਾ। ਹਾਂਜੀ, ਬਹੁਤ ਅੱਛੀ ਫੈਮਿਲੀ ਹੈ। ਮੁੰਡੇ ਨੂੰ ਚੰਗੀ ਜ਼ਮੀਨ ਵੀ ਆਉਂਦੀ ਹੈ ਤੇ ਆੜਤ ਦਾ ਵੀ ਬਹੁਤ ਚੰਗਾ ਕਾਰੋਬਾਰ ਹੈ। ਬਸ ਹੁਣ ਤੂੰ ਇੱਕ ਚੀਜ਼ ਦੇਖਣੀ ਹੈ ਕਿ ਤੂੰ ਵਿਆਹ ਕਰਾ ਕੇ ਪਿੰਡ 'ਚ ਐਡਜਸਟ ਕਰ ਲੇਂਗੀ। ਹਾਂਜੀ ਕਰ ਲਾਂਗੇ ਡੈਡ। ਵੈਸੇ ਵੀ ਵਿਆਹ ਤੋਂ ਬਾਅਦ 2-3 ਮਹੀਨੇ ਪਿੰਡ ਰਹਿਣਾ ਪੈਣਾ, ਫਿਰ ਤਾਂ ਅਸੀਂ ਕੈਨੇਡਾ ਚਲੇ ਹੀ ਜਾਣਾ। ਪਰ ਤੂੰ ਤਾਂ ਕਹਿੰਦੀ ਸੀ ਤੂੰ ਪੜ੍ਹ ਲਿਖ ਕੇ ਵਾਪਸ ਆਉਣਾ ਤੇ ਉਹ ਰੇਹੜੀ ਵਾਲਾ ਐਪ ਚਲਾਉਣੀ ਹੈ। ਹਾਂ ਪਰ ਹੁਣ ਸੋਚ ਰਹੀ ਸੀ ਕੈਨੇਡਾ ਹੀ ਰਹਿ ਲਈਏ। ਆਪ ਤਾਂ ਪਤਾ ਨਹੀਂ ਚੱਲੂ ਕਿ ਨਾ ਚੱਲੂ। ਉਹ ਵੈਸੇ ਵੀ ਆਪ ਬਾਰੇ ਲੋਕਾਂ ਨੂੰ ਸਮਝਾਉਣਾ ਬਹੁਤ। ਨਹੀਂ ਬੇਟਾ ਨਹੀਂ। ਜੇ ਤੁਸੀਂ ਲਵ ਮੈਰਿਜ ਕਰਾਉਣੀ ਹੈ ਤਾਂ ਤੁਹਾਨੂੰ ਇੰਡੀਆ ਵਿੱਚ ਹੀ ਰਹਿਣਾ ਪੈਣਾ। ਪਰ ਕਿਉਂ ਡੈਡ? ਬੱਚੇ ਜੇ ਤੈਨੂੰ ਵਿਆਹ ਤੋਂ ਬਾਅਦ ਕੋਈ ਦਿੱਕਤ ਆ ਗਈ ਤਾਂ ਘੱਟੋ ਘੱਟ ਇੰਡੀਆ 'ਚ ਆਪਾਂ ਇੱਕ ਦੂਸਰੇ ਦੇ ਆ ਜਾ ਤਾਂ ਸਕਿਆ ਕਰਾਂਗੇ। ਪਰ ਜੇ ਇਹੀ ਗੱਲ ਸੀ ਫਿਰ ਮਿੰਟੂ ਨਾਲ ਰਿਸ਼ਤਾ ਕਰਾ ਕੇ ਬਾਹਰ ਕਿਉਂ ਭੇਜ ਰਹੇ ਸੀ? ਬੇਟਾ ਮਿੰਟੂ ਦੇ ਘਰ ਦੇ ਆਪਣੇ ਫੈਮਿਲੀ ਫਰੈਂਡ ਸੀ। ਉੱਥੇ ਵਿਆਹ ਕਰਾ ਕੇ ਤੂੰ ਆਪਣੇ ਤਾਏ ਦੇ ਘਰੇ ਜਾਣਾ ਸੀ। ਪਰ ਇੱਥੇ ਨਾ ਤਾਂ ਮੈਂ ਚੰਗੀ ਤਰ੍ਹਾਂ ਕਰਨ ਦੀ ਫੈਮਿਲੀ ਨੂੰ ਜਾਣਦਾ ਤੇ ਨਾ ਹੀ ਹੁਣ ਤੂੰ ਵਿਆਹ ਕਰਾ ਕੇ ਕੈਨੇਡਾ ਦੇ ਵਿੱਚ ਆਪਣੇ ਤਾਏ ਦੇ ਘਰੇ ਜਾਣਾ। ਨਾਲੇ ਪ੍ਰੋਬਲਮ ਦੱਸ ਕੀ ਹੈ? ਉਹ ਤੁਹਾਡੇ ਲਈ ਤਾਂ ਇੱਥੇ ਕੈਨੇਡਾ ਹੈ। ਮੁੰਡਾ YPS ਦੇ ਵਿੱਚ ਪੜ੍ਹਿਆ ਲਿਖਿਆ ਹੈ ਤੇ ਤੂੰ ਚੰਗੇ ਕਾਲਜ ਚੋਂ ਬੀਟੈਕ ਕਰ ਰਹੀ ਹੈ। ਤੁਸੀਂ ਵਿਆਹ ਤੋਂ ਬਾਅਦ ਇੰਡੀਆ ਸੈਟਲ ਹੋ ਜਾਓ। ਹਾਂਜੀ ਠੀਕ ਹੈ ਡੈਡ। ਖੁਸ਼ ਮੇਰਾ ਪੁੱਤ? ਗੁੱਡ। ਤਾਂ ਜਾ ਹੁਣ ਇਸੇ ਖੁਸ਼ੀ 'ਚ ਆਪਾਂ ਖੀਰ ਖਾਵਾਂਗੇ। ਜਾ ਲੈ ਕੇ ਆ। ਐਕਸਕਿਊਜ਼ ਮੀ, ਜੋਗਿੰਦਰ ਜੀ ਤੁਹਾਨੂੰ ਅੰਦਰ ਬੁਲਾ ਰਹੇ ਨੇ। ਤੁਸੀਂ ਚਲੋ ਮੰਮੀ, ਮੈਂ ਆ ਗਈ, ਤੁਸੀਂ ਵੀ ਚੱਲੋ ਠੀਕ ਹੈ। ਡਾਕਟਰ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਥੈਂਕ ਯੂ। ਅੱਛਾ ਫਿਰ ਹੁਣ ਅਸੀਂ ਪਾਪਾ ਨੂੰ ਲੈ ਜਾਈਏ ਕਿਉਂਕਿ ਸਿਰਫ ਮਾਸ ਹੀ ਫਟਿਆ, ਜ਼ਿਆਦਾ ਕੋਈ ਪ੍ਰੋਬਲਮ ਤਾਂ ਹੈ ਨਹੀਂ। ਵੈਸੇ ਜੋਗਿੰਦਰ ਜੀ ਨੇ ਮੈਨੂੰ ਮਨਾ ਕਰਿਆ, ਪਰ ਇਹ ਗੱਲ ਦੱਸਣਾ ਤੁਹਾਨੂੰ ਮੇਰਾ ਫਰਜ਼ ਬਣਦਾ ਹੈ। ਕਿਹੜੀ ਗੱਲ? ਆਈ ਕਿ ਤੁਹਾਡੇ ਫਾਦਰ ਪੈਰ ਤਿਲਕਣ ਕਰਕੇ ਨਹੀਂ ਸੀ ਡਿੱਗੇ, ਉਹਨਾਂ ਨੂੰ ਇੱਕ ਪੈਨਿਕ ਅਟੈਕ ਆਇਆ ਸੀਗਾ। ਪੈਨਿਕ ਅਟੈਕ? ਜੀ ਹਾਂ, ਜੇ ਇਸ ਤਰ੍ਹਾਂ ਹੀ ਉਹ ਖੇਤਾਂ 'ਚ ਦਿਨ ਰਾਤ ਕੰਮ ਕਰਦੇ ਰਹੇ ਤੇ ਸਟ੍ਰੈਸ ਲੈਂਦੇ ਰਹੇ, ਇਹ ਪੈਨਿਕ ਅਟੈਕ ਕਦੇ ਵੀ ਹਾਰਟ ਅਟੈਕ ਦਾ ਰੂਪ ਲੈ ਸਕਦਾ ਹੈ। ਦੇਖੋ ਮੈਂ ਤੁਹਾਨੂੰ ਡਰਾਉਣਾ ਨਹੀਂ ਚਾਹੁੰਦਾ, ਪਰ ਜਿਹੜੀ ਉਹਨਾਂ ਦੀ ਬਾਕੀ ਦੀ ਰਿਪੋਰਟਸ ਹੈ ਉਹਦੇ ਅਕੋਰਡਿੰਗ ਉਹਨਾਂ ਦਾ ਕੋਲੇਸਟ੍ਰੋਲ ਲੈਵਲ ਥੋੜਾ ਜਿਹਾ ਹਾਈ ਆਇਆ। ਤਾਂ ਮੇਰੀ ਐਡਵਾਈਸ ਇਹੀ ਰਹੇਗੀ ਕਿ ਉਹਨਾਂ ਨੂੰ ਥੋੜਾ ਜਿਹਾ ਰੈਸਟ ਦਿੱਤਾ ਜਾਏ ਤੇ ਜਿੰਨਾ ਹੋ ਸਕੇ ਕੰਮ ਤੋਂ ਦੂਰ ਰੱਖੋ, ਸਟ੍ਰੈਸ ਤੋਂ ਫ੍ਰੀ ਰੱਖੋ। ਮੈਂ ਇੱਕ ਵਾਰ ਉਹਨਾਂ ਨੂੰ ਸਾਰਾ ਕੁਝ ਸਮਝਾਤਾ ਹੈਗਾ ਕਿ ਹੱਥੀਂ ਖੇਤਾਂ 'ਚ ਕੋਈ ਵੀ ਕੰਮ ਕਾਰ ਨਹੀਂ ਕਰਨਾ ਤੇ ਸਟ੍ਰੈਸ ਤੋਂ ਦੂਰ ਰਹਿਣਾ ਹੈ। ਠੀਕ ਹੈ, ਬਾਕੀ ਇੱਕ ਵਾਰ ਤੁਸੀਂ ਸਮਝਾਓ। ਠੀਕ ਹੈ। चल ना खा पाई, तू खा ले बच्चे। ओह आ जाओ बच्चों, आ जाओ। ਪਾਪਾ ਤੁਹਾਨੂੰ ਪਤਾ ਕਿਸੇ ਨੂੰ ਨਹੀਂ ਪਤਾ ਸੀਗਾ ਕਿ ਕੁੱਤਕਤਾਰੀਆਂ ਨੂੰ ਇੰਗਲਿਸ਼ 'ਚ ਕੀ ਕਹਿੰਦੇ ਨੇ। ਸਿਰਫ ਔਰ ਸਿਰਫ ਮੈਨੂੰ ਪਤਾ ਸੀ। अच्छा जी। ਹਾਂਜੀ। शाबाश मेरी बच्ची, शाबाश। सच रमनीका, तेरा रिजल्ट आना सी पुत्त आईलाइट्स दा, की बनया? पता नहीं जी केड़े मोड़ ते है। ਮੰਮੀ ਮੋੜ ਤੇ ਨਹੀਂ, ਹੋਲਡ ਤੇ। ਪਾਪਾ ਦੀਦੀ ਦਾ ਰਿਜ਼ਲਟ ਨਾ ਕਰੋਨਾ ਕਰਕੇ ਥੋੜਾ ਆ ਗਿਆ ਮੇਰਾ ਰਿਜ਼ਲਟ।
ਕੀ ਬਣਿਆ ਪੁੱਤ ਫਿਰ? 7 ਬੈਂਡ ਆ ਗਏ ਮੇਰੇ। 7 ਬੈਂਡ ਮਤਲਬ ਦੀਦੀ ਹੁਣ ਕੈਨੇਡਾ ਜਾ ਸਕਦੇ ਆ। ਕੰਗ੍ਰੈਚੁਲੇਸ਼ਨਸ ਦੀਦੀ। ਸ਼ੁਕਰ ਹੈ ਮੇਰੇ ਵਾਹਿਗੁਰੂ, ਤੇਰਾ ਲੱਖ ਲੱਖ ਸ਼ੁਕਰ ਹੈ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਜਿਹਨੇ ਡਬਲ ਐਮਏ ਫਸਟ ਡਿਵੀਜ਼ਨ ਵਿੱਚ ਕਲੀਅਰ ਕਰਤੀ, ਆ ਆਈਲੈਟਸ ਉਹਦੇ ਵਾਸਤੇ ਕਿੱਡੀ ਕੁ ਵੱਡੀ ਗੱਲ ਆ। ਹੁਣ ਤੂੰ ਐਂ ਕਰ ਪੁੱਤ, ਕੱਲ ਨੂੰ ਇਹ ਪੈਸੇ ਲੈ ਜਾ ਮੈਥੋਂ, ਆਪਣੀ ਫਾਈਲ ਫੂਲ ਭਰਦੀ ਜਿਹੜੀ ਭਰਨੀ ਆ, ਪਰਵਾਹ ਨਹੀਂ ਕਰਨੀ ਕਿਸੇ ਗੱਲ ਦੀ। ਪਰ ਪਾਪਾ ਮੈਂ ਪਤਾ ਕੀ ਸੋਚਦੀ ਸੀ ਕਿ ਮੈਂ ਨਾ ਵਿਆਹ ਕਰਾ ਕੇ ਚਲੀ ਜਾਨੀ ਆ ਬਾਹਰ। ਵੈਸੇ ਵੀ ਉਮਰ ਹੋ ਹੀ ਗਈ ਆ ਹੁਣ ਮੇਰੀ ਵਿਆਹ ਦੀ। ਵਾਹ, ਬੈਂਡ ਕੀ ਆ ਗਏ, ਕੁੜੀ ਤਾਂ ਬੈਂਡ ਬਾਜੇ ਦੀਆਂ ਗੱਲਾਂ ਕਰਨ ਲੱਗ ਪਈ। ਚਲੋ ਜੀ, ਆਪਾਂ ਵਧੀਆ ਜਿਹਾ ਮੁੰਡਾ ਲੱਭਦੇ ਆ। ਰੀਤ ਤੂੰ ਵੀ ਦੇਖ ਪੁੱਤ। ਜੀ ਆਂਟੀ। ਪਰ ਮੰਮੀ ਮੁੰਡਾ ਦੇਖ ਤਾਂ ਰੱਖਿਆ ਤੁਸੀਂ, ਜਿਹਦੇ ਬਾਰੇ ਸਵੇਰੇ ਗੱਲ ਕਰਦੇ ਸੀ, ਉੱਥੇ ਹੀ ਤੋਰ ਲਓ ਕੱਲ। 7 ਬੈਂਡ ਆਏ ਨੇ, ਮੈਂ ਪੜ੍ਹਿਆ ਲਿਖਿਆ ਮੁੰਡਾ ਦੇਖੂ ਕੋਈ ਤੇਰੇ ਵਾਸਤੇ। ਤੁਹਾਨੂੰ ਦੱਸਿਆ ਤਾਂ ਸੀਗਾ ਜੀ ਮੈਂ, ਇਹਦਾ ਸਾਰਾ ਖਰਚਾ ਉਹ ਆਪ ਕਰਨਗੇ ਬਾਹਰ ਜਾਣ ਦਾ। ਉਹ ਗੱਲ ਪੈਸੇ ਦੀ ਨਹੀਂ, ਗੱਲ ਪੜ੍ਹਾਈ ਦੀ ਆ। ਸੱਚ ਰਮਣੀਕ, ਤੂੰ ਤਾਂ ਖੁਦ ਤਿਆਰ ਨਹੀਂ ਸੀ ਉਸ ਮੁੰਡੇ ਨਾਲ ਵਿਆਹ ਕਰਾਉਣ ਨੂੰ, ਹੁਣ ਕੀ ਹੋ ਗਿਆ? ਪਾਪਾ ਬਾਹਰ ਜਾ ਕੇ 10ਵੀਂ ਪਾਸ ਨੇ ਵੀ ਉਹੀ ਕੰਮ ਕਰਨਾ ਤੇ ਐਮਏ ਪਾਸ ਵਾਲੇ ਨੇ ਵੀ। ਕੋਈ ਨਾ, ਤੁਸੀਂ ਉੱਥੇ ਹੀ ਤੋਰੋ ਗੱਲ। ਓਏ ਐਮਏ ਪਾਸ ਕੁਝ ਸਮਝਦਾਰ ਤਾਂ ਹੋਊਗਾ। ਦੇਖ ਕੁਛ ਮਰਜ਼ੀ ਹੋ ਜੇ, ਮੈਂ ਤੇਰਾ ਉਸ ਘਰ 'ਚ ਰਿਸ਼ਤਾ ਨਹੀਂ ਕਰਨਾ ਹੈਗਾ। ਪਾਪਾ ਹੁਣ ਤੁਸੀਂ ਕਿੱਥੇ ਖੋ ਗਏ ਪਿਓਤੀ? ਕਿਤੇ ਨਹੀਂ। ਤੁਸੀਂ ਮੰਮੀ ਕਰੋ ਗੱਲ ਮੁੰਡੇ ਦੇ ਪਰਿਵਾਰ ਨਾਲ। ਉਹਨਾਂ ਨਾਲ ਤਾਂ ਗੱਲ ਕਰੀ ਹੋਈ ਹੈ, ਹੁਣ ਤਾਂ ਸਾਰੀ ਗੱਲ ਤੇਰੇ ਪਾਪਾ ਤੇ ਖੜੀ ਹੈ। ਠੀਕ ਹੈ, ਤੋਰੋ ਫਿਰ ਗੱਲ ਮੁੰਡੇ ਦੇ ਘਰਦਿਆਂ ਨਾਲ। OMG ਲਹਿੰਗਾ ਪਾਵਾਂਗੇ ਆਪਾਂ। ਉਹ ਤਾਂ ਠੀਕ ਹੈ, ਪਰ ਲਹਿੰਗੇ ਨੂੰ ਇੰਗਲਿਸ਼ ਚ ਕਹਿੰਦੇ ਕੀ ਨੇ? ਸਤਿ ਸ਼੍ਰੀ ਅਕਾਲ ਜੀ। ਕਿਵੇਂ ਲੱਗਿਆ ਤੁਹਾਨੂੰ ਸਾਡਾ 4th ਐਪੀਸੋਡ? ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਬਾਕੀ ਦੇ ਐਪੀਸੋਡਸ ਦੇਖਣ ਲਈ ਸਾਡਾ YouTube ਚੈਨਲ ਟ੍ਰੋਲ ਪੰਜਾਬੀ ਨੂੰ ਸਬਸਕ੍ਰਾਈਬ ਵੀ ਕਰ ਲਿਓ। ਤੇ ਸਾਡਾ ਅਗਲਾ ਐਪੀਸੋਡ ਆ ਰਿਹਾ ਜੀ 29 ਅਪ੍ਰੈਲ ਨੂੰ। ਹੁਣ ਤੁਸੀਂ ਘਰੇ ਬੈਠੇ ਸਿਕਿਉਰ ਤਰੀਕੇ ਤੇ ਪ੍ਰੋਪਰ ਗਾਈਡੈਂਸ ਦੇ ਨਾਲ ਬਿਨਾਂ ਕਿਸੇ ਪ੍ਰੋਸੈਸਿੰਗ ਫੀ ਦੇ ਆਪਣੀ ਸਟੱਡੀ ਵੀਜ਼ਾ ਦੀ ਫਾਈਲ ਆਪ ਲਗਾ ਸਕਦੇ ਹੋ। ਉਹਦੇ ਲਈ ਡਾਊਨਲੋਡ ਕਰੋ DFAVO ਐਪ, ਜਿੱਥੇ ਐਕਸਪਰਟ ਦੁਆਰਾ ਪ੍ਰੋਪਰ ਤਰੀਕੇ ਨਾਲ ਫਾਈਲ ਨੂੰ ਚੈੱਕ ਕਰਕੇ ਹੀ ਅੱਗੇ ਪ੍ਰੋਸੈਸ ਕੀਤਾ ਜਾਂਦਾ ਹੈ। ਹੋਰ ਤਾਂ ਹੋਰ ਤੁਸੀਂ ਸਾਰਾ ਕੁਝ ਘਰੇ ਬੈਠੇ ਟਰੈਕ ਵੀ ਕਰ ਸਕਦੇ ਹੋ। ਲਿੰਕ ਡਿਸਕ੍ਰਿਪਸ਼ਨ 'ਚ ਹੈ। ਥੈਂਕ ਯੂ।